रेडियो चन्न परदेसी सुनने वाले सारे ही सत्कारयोग पंजाबियों का एक बार फिर रेडियो चन्न परदेसी के वेड़े दे मैं तुहाडा अपना दोस्त ते होस्ट गुरजीत सिंह स्वागत करदा जी ते नाल नाल तुहानू सारयां नू प्यार भरी सत श्री अकाल आदाब अते नमस्कार रखदा ते हाजरां जी तुहाडा अपना प्रोग्राम लैके शो गुरजीत दा। सब तो पहला अज जानी कि तारीख 16 अप्रैल 2021 चलदिया अज के पिछोकड़ इतिहास वाल मारदिया एक झाती 1899 दे विच दुनिया के सब तो मशहूर एक्टर चार्ली चैपलिन का जन्म होया। 1919 दे विच महात्मा गांधी ने अमृतसर साहब विच जलियांवाले बाग दे विच कतलेआम दे विच मारे गए लोगों को श्रद्धांजलि भेंट करने लई अरदास की। 1945 दे विच जर्मन दा शरणार्थी जहाज सोवियत पनडुब्बी कारण 7000 लोगों की मौत हुई। ये तो सी जी पिछोकड़ इतिहास की गल तो करदे आं हुण अपने अज दे प्रोग्राम शो गुरजीत दा दे विच। अज जानी कि दिन शुक्रवार तो थोनू सारयां नू पता जी कि साडे नाल शुक्रवार नू डॉक्टर मंडेर सिंह डॉक्टर शेर सिंह मंडेर अपने नाल हाजरी लगवाते हैं तो अज जिस विषय के उत्ते वो गलबात करन लगे ने साडे रेडियो चन्न परदेसी के सारे स्रोतियां दे नाल जी वो विशा शुगर डायबिटीज़। बिल्कुल शुगर ते डायबिटीज़ एक ऐसी बीमारी है जिहड़ी तकरीबन मैनू लगता हर एक फैमिली दे नू किते ना किते किसे बजुर्ग नू किसे ना किते घेरी रखिया उन्होंने तो उस किसी भी बीमारी का इलाज जेड़ा जी उसका किस तरह का परहेज रखना चाहिए इन्होंने सारे सवालों का जवाब सानू देंगे जी डॉक्टर शेर सिंह मंडेर जी। तो जेकर तुसी भी डॉक्टर शेर सिंह मंडेर जी दे नाल गलबात करके इस शुगर ते डायबिटीज बारे कोई भी गलबात सांझी करनी चाहते हो तो गल करने वास्ते जिहड़े नंबर ने जी वो नोट कर लो। यूनाइटेड स्टेट तो 815-676-0004 कैलीफोर्निया 559-512-1128 वैनकूवर 778-819-6383 ऑस्ट्रेलिया 039-013-4419 होंगकोंग 8170-0136 ते यूनाइटेड किंगडम 3287-2145 यूके 330-998-1109 ते भारत का नंबर है जी 9888-809-0939। इन्हां नंबरां दे राही तुसी गलबात कर सकते हो शुगर डायबिटीज़ के किसी भी जानकारी संबंधी डॉक्टर शेर सिंह मंडेर जी दे नाल। ते जदों तक मैं डॉक्टर शेर सिंह मंडेर जी नू लाइन हाजिर करदा जानी कि तुहाडी कचहरी दे तुहाडे सारे दे रूबरू करदा जी तो उस समय तक तुसी सुनो एक गीत फिर करदे आं जी डायबिटीज़ शुगर उस दे उत्ते अज दी गलबात। रेडियो चन्न परदेसी दे विच एक बार फिर सारयां दा स्वागत करदा जी मैं तुहाडा अपना दोस्त गुरजीत सिंह ते हाजिर ने जी अपने नाल डॉक्टर शेर सिंह मंडेर जिन्हां ने अज साडे नाल गलबात करनी है शुगर डायबिटीज दे उत्ते। ते डॉक्टर साहब तुहाडा रेडियो चन्न परदेसी दे विच स्वागत है जी। मेहरबानी जी सत श्री अकाल बजीत सिंह जी। सत श्री अकाल जी। ते डॉक्टर साहब जिवें कि अज जिहड़ा टॉपिक तुसी चूज किया बड़ा ही वधिया क्योंकि तकरीबन मैनू लगता इस वास्ते बहुत सारे लोगों नू जानकारी चाहीदी हुंदी है क्योंकि बहुत सारे परिवारां दे विच इस बीमारी नू घेरिया होया। तो डॉक्टर साहब फिर सब तो पहला जो आप गलबात शुरू करिए शुगर दे बारे स्रोतियां नू जानकारी दिओ जी। चन्न परदेसी रेडियो चैनल दे सारे स्रोतियां नू मेरे वालों सब तो पहला जी प्यार भरी सत श्री अकाल जी।
ਗੁਰਜੀਤ ਸਿੰਘ ਜੀ, ਜਿੱਦਾਂ ਆਪਾਂ ਅੱਜ ਟੌਪਿਕ ਸ਼ੂਗਰ ਦਾ ਰੱਖਿਆ ਹੈ, ਜਿਹੜੀ ਸ਼ੂਗਰ ਦੀ ਬਿਮਾਰੀ ਹੈ ਜਿੱਦਾਂ ਦਿਨੋਂ ਦਿਨ ਵੱਧ ਰਹੀ ਆ, ਆਪਾਂ ਟੌਪਿਕ ਇਹੀ ਸ਼ੁਰੂ ਕੀਤਾ ਜਿੱਦਾਂ। ਠੀਕ ਹੈ ਜੀ। ਗੁਰਜੀਤ ਸਿੰਘ ਜੀ, ਸਾਡੇ ਦੇਸ਼ ਵਿੱਚ ਜਿਹੜੀ ਸ਼ੂਗਰ ਦੀ ਬਿਮਾਰੀ ਆ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਠੀਕ ਹੈ ਜੀ। ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਕਿ ਜਿਹੜੀ ਇਹ ਬਿਮਾਰੀ ਆ ਜਾਂ ਤਾਂ ਜਿਹੜੇ ਵਕੀਲ ਆ ਉਹਨਾਂ ਨੂੰ ਹੁੰਦੀ ਆ, ਜਾਂ ਟੀਚਰ ਹੋ ਗਏ, ਜਾਂ ਡਾਕਟਰ ਹੋ ਗਏ, ਜਾਂ ਜਿਹੜੇ ਲੋਕ ਦਫ਼ਤਰ 'ਚ ਕੰਮ ਕਰਦੇ ਆ, ਵੀ ਇਹ ਬਿਮਾਰੀ ਉਹਨਾਂ ਨੂੰ ਹੁੰਦੀ ਆ, ਵੀ ਉਹ ਦਫ਼ਤਰ 'ਚ ਕੰਮ ਕਰਦੇ ਆ, ਉਹਨਾਂ ਦੇ ਦਿਮਾਗ 'ਤੇ ਵਜ਼ਨ ਜ਼ਿਆਦਾ ਵੱਧ ਹੁੰਦਾ, ਉਹ ਕਸਰਤ ਘੱਟ ਕਰਦੇ ਆ। ਅੱਛਾ ਜੀ। ਪਰ ਜੇ ਮੈਂ ਸੋਚਿਆ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ, ਕਿਉਂ ਮੈਂ ਆਪਣੇ ਕਲੀਨਿਕ ਹਾਂਜੀ ਕਿਉਂ ਮੈਂ ਆਪਣੇ ਕਲੀਨਿਕ ਵਿੱਚ ਅਨੇਕਾਂ ਜਦੋਂ ਰੋਗੀ ਆਉਂਦੇ ਆ, ਕੋਈ ਮਰੀਜ਼ ਆਉਂਦਾ, ਅਸੀਂ ਉਹਦੀ ਜਾਂਚ ਕਰਨ 'ਚ ਦੇਖਿਆ ਕੀ ਆ, ਵੀ ਇਕੱਲੇ ਅਮੀਰਾਂ ਅਤੇ ਦਫ਼ਤਰਾਂ ਵਿੱਚ ਕੰਮ ਕਰਨ ਵਾਲੀ ਸ਼ੂਗਰ ਨਹੀਂ ਹੁੰਦੀ, ਸਗੋਂ ਕਈ ਗਰੀਬ ਲੋਕ ਹੋ ਗਏ ਜਾਂ ਘੱਟ ਪੋਸ਼ਣ, ਜਿਹਨਾਂ ਦਾ ਪਾਲਣ ਪੋਸ਼ਣ ਬਹੁਤ ਹੀ ਮਤਲਬ ਘੱਟ ਦਰਜੇ 'ਚ ਹੋਇਆ, ਜਾਣੀ ਵਧੀਆ ਖੁਰਾਕ ਨਹੀਂ ਮਿਲੀ, ਉਹਨਾਂ ਬੱਚਿਆਂ ਨੂੰ ਵੀ ਸ਼ੂਗਰ ਦੀ ਬਿਮਾਰੀ ਕਾਫ਼ੀ ਜ਼ਿਆਦਾ ਹੋ ਰਹੀ ਹੈ। ਹਾਂਜੀ। ਨਾਲੇ ਜਿਹੜਾ ਸ਼ੂਗਰ ਆ ਗੁਰਜੀਤ ਸਿੰਘ ਜੀ, ਇੱਕ ਕੀ ਹੈ, ਇੱਕ ਮਾਨਸਿਕ ਰੋਗ ਵੀ ਬਣਿਆ ਹੋਇਆ ਹੈ। ਅੱਛਾ ਜੀ। ਹਾਂਜੀ, ਅਗਲੀ ਗੱਲ ਗੁਰਜੀਤ ਸਿੰਘ, ਜਿਹੜੀ ਸ਼ੂਗਰ ਦੀ ਬਿਮਾਰੀ ਆ, ਇਹ ਨਹੀਂ ਵੀ ਹੁਣੇ ਆਈ ਆ, ਇਹ ਤਾਂ ਬਹੁਤ ਸਮੇਂ ਪਹਿਲਾਂ ਤੋਂ ਚੱਲੀ ਆ ਰਹੀ ਹੈ, ਇਹਦਾ ਮਤਲਬ ਇਹ ਨਹੀਂ ਵੀ ਕਿਤੇ ਹੁਣੇ ਆਈ ਹੈ, ਇਹ ਤਾਂ ਬਹੁਤ ਸਮੇਂ ਪਹਿਲਾਂ ਤੋਂ ਚੱਲੀ ਆਉਂਦੀ ਆ। ਜਦੋਂ ਜਿਵੇਂ ਅਸੀਂ ਆਪਣੇ ਜਿਹੜੇ ਸਾਡੇ ਪੁਰਾਣੇ ਆਯੁਰਵੇਦ ਗ੍ਰੰਥ ਆ, ਜਿਹਨੂੰ ਪੜ੍ਹਦੇ ਹੋ ਤਾਂ ਪਤਾ ਚੱਲਦਾ ਕਿ ਜਿਹੜੀ ਸਭ ਤੋਂ ਬਿਮਾਰੀ ਪਹਿਲਾਂ ਜਿਹੜੇ ਸਾਡੇ ਭਾਰਤ ਦੇ ਵੈਦ ਤੇ ਉਹਨਾਂ ਨੇ ਪਤਾ ਲਗਾਇਆ ਸੀਗਾ। ਅੱਛਾ ਜੀ। ਹਾਂਜੀ, ਜਿਹੜੇ ਪੁਰਾਣੇ ਸਾਡਾ ਪ੍ਰਸਿੱਧ ਇੱਕ ਪ੍ਰਸਿੱਧ ਚਿਕਿਤਸਕ ਹੋਇਆ, ਜਿਹਨੂੰ ਆਪਾਂ ਕਹਿੰਦੇ ਹਾਂ ਵੈਦ ਚਰਕ ਵੈਦ। ਅੱਛਾ ਜੀ। ਜਦੋਂ ਉਹਨੇ ਖੋਜ ਕੀਤੀ, ਉਹਨੇ ਦੇਖਿਆ ਕਿ ਵੀ ਜਦੋਂ ਸਾਡਾ ਜੇ ਅਸੀਂ ਪਿਸ਼ਾਬ ਕਰਦੇ ਹਾਂ, ਜਦੋਂ ਉਹਦੇ ਆਲੇ ਦੁਆਲੇ ਕੀੜੀਆਂ ਇਕੱਠੀਆਂ ਆਉਣੇ ਸ਼ੁਰੂ ਹੋ ਜਾਣੀਆਂ, ਤਾਂ ਸਮਝ ਲਓ ਉਹਨੂੰ ਸ਼ੂਗਰ ਹੋ ਗਈ। ਇਹ ਉਹਨਾਂ ਨੇ ਸੌਖਾ ਤਰੀਕਾ, ਸਭ ਤੋਂ ਪਹਿਲਾਂ ਜਿਹੜਾ ਸਾਡਾ ਭਾਰਤ ਦਾ ਵੈਦ ਸੀਗਾ ਚਰਕ ਰਿਸ਼ੀ, ਉਹਨੇ ਕੱਢਿਆ ਸੀ, ਇਹਦੀ ਖੋਜ ਉਹਨੇ ਕਰੀ ਸੀਗੀ। ਹਾਂਜੀ। ਜਦੋਂ ਪੁਰਾਣੇ ਸਮੇਂ ਵਿੱਚ ਇੱਕ ਹੋਰ ਕੀ ਹੁੰਦਾ ਸੀ, ਜਦੋਂ ਉਦੋਂ ਐਲੋਪੈਥੀ ਦਵਾਈਆਂ ਤਾਂ ਹੁੰਦੀਆਂ ਸੀ, ਨਾ ਐਲੋਪੈਥੀ ਟੈਸਟ ਹੁੰਦੇ ਸੀਗੇ, ਜਿਹੜੇ ਉਸ ਟਾਈਮ ਵੈਦ ਹੁੰਦੇ ਸੀ ਉਹ ਪਿਸ਼ਾਬ ਦੇ ਕੇ ਜਾਂ ਨਬਜ਼ ਦੇ ਕੇ ਉਹ ਬਿਮਾਰੀ ਫੜ ਲੈਂਦੇ ਸੀਗੇ। ਠੀਕ ਹੈ ਜੀ। ਤੇ ਕਈ ਵੈਦ ਅੱਜ ਵੀ ਦੇਖਦੇ ਆਪਾਂ ਇੱਦਾਂ ਹੀ, ਕਈ ਵੈਦ ਪਿਸ਼ਾਬ ਲਿਆਉਣ, ਕਹਿੰਦੇ ਸਵੇਰ ਦਾ ਪਹਿਲਾਂ ਪਿਸ਼ਾਬ ਲੈ ਕੇ ਆਇਓ ਤੇ ਤੁਹਾਨੂੰ ਦੇਖ ਕੇ ਬਿਮਾਰੀ ਦੱਸ ਦਾਂਗੇ। ਜਿੱਦਾਂ ਮੇਰੇ ਦਾਦਾ ਗੁਰੂ ਜੀ ਸੀਗੇ, ਜੇ ਮੈਂ ਕਿਸੇ ਨੂੰ ਕਹਿਣਾ ਜੀ ਆਪਾਂ ਇਹਦਾ ਟੈਸਟ ਕਰਾਉਣਾ, ਉਹਨੇ ਮੈਨੂੰ ਗੁੱਸੇ ਹੋਣ ਲੱਗ ਜਾ ਕਰਨਾ, ਵੀ ਸ਼ੇਰ ਸਿੰਘ ਤੂੰ ਟੈਸਟਾਂ ਦੇ ਲੋਕਾਂ ਦੇ ਪੈਸੇ ਕਿਉਂ ਖਰਾਬ ਕਰਦਾ, ਤੂੰ ਪਿਸ਼ਾਬ ਮੰਗਾ ਇਹਨਾਂ ਦਾ, ਜਿਹੜਾ ਤੇਰੇ ਟੈਸਟ ਨੇ ਦੱਸਣਾ ਮੈਂ ਤੈਨੂੰ ਦੇਖ ਜੀ ਸਾਰੇ ਦੱਸ ਦੇਣਾ। ਅੱਛਾ ਜੀ। ਉਹਨਾਂ ਦੀ ਕਮਾਲ ਦੀ ਗੱਲ ਇਹ ਸੀ ਵੀ ਉਹਨੇ ਸਾਹਮਣੇ ਬੋਤਲ 'ਚ ਪਿਸ਼ਾਬ ਰੱਖਣਾ, ਉਹਨੂੰ ਕਹਿਣਾ ਇੱਕ ਦਿਨ ਪਹਿਲਾਂ ਜਦੋਂ ਆਉਣਾ ਮਰੀਜ਼ ਨੇ, ਉਹਨੂੰ ਕਹਿਣਾ ਭਾਈ ਸਵੇਰੇ ਤੁਸੀਂ ਆਪਣਾ ਇੱਕ ਸਾਫ਼ ਬੋਤਲ 'ਚ ਪਿਸ਼ਾਬ ਲੈ ਕੇ ਆਉਣਾ, ਉਹਨੂੰ ਉਹ ਕਹਿੰਦੇ ਸੀ ਕਰੂਰਾ ਲੈ ਕੇ ਆਉਣਾ, ਵੀ ਕਰੂਰਾ ਦੇਖ ਕੇ ਤੁਹਾਨੂੰ ਦੱਸ ਦੇਣਾ ਵੀ ਤੁਹਾਨੂੰ ਬਿਮਾਰੀ ਕੀ ਆ, ਹੁੰਦਾ ਵੀ ਇੱਦਾਂ ਹੀ ਸੀਗਾ, ਉਹ ਦੇਖ ਕੇ ਜੇ ਦੱਸਦੇ ਸੀਗੇ। ਹੁਣ ਗੱਲ ਗੁਰਜੀਤ ਸਿੰਘ ਜੀ ਆਪਾਂ ਕਰਦੇ ਵੀ ਜਿਹੜੀ ਸ਼ੂਗਰ ਆ ਇਹ ਕੋਈ ਬਿਮਾਰੀ ਨਹੀਂ, ਇਹ ਬਿਮਾਰੀ ਨਹੀਂ ਕੋਈ ਹੈਗੀ, ਇਹ ਸਾਗੋ ਸਾਡਾ ਜਿਹੜਾ ਖਰਾਬ ਕੀਤਾ ਹੋਇਆ ਲਾਈਫ ਸਟਾਈਲ ਆ। ਅੱਛਾ ਜੀ। ਹਾਂਜੀ, ਸਾਡਾ ਲਾਈਫ ਸਟਾਈਲ ਖਰਾਬ ਕੀਤਾ। ਹੁੰਦਾ ਕੀ ਆ, ਜਿਹੜੀ ਸ਼ੂਗਰ ਨੂੰ ਅਸੀਂ ਪਾਚਨ ਸੰਬੰਧੀ ਬਹੁਤ ਸਾਰੇ ਰੋਗਾਂ ਦਾ ਸਮੂਹ ਵੀ ਮੰਨਦੇ ਹਾਂ, ਇਹਦਾ ਜਿਹੜਾ ਸੰਬੰਧ ਆ ਉਹ ਸਾਡਾ ਪਾਚਨ ਪ੍ਰਣਾਲੀ ਦੇ ਨਾਲ ਲੱਗਿਆ ਹੋਇਆ। ਪਾਚਨ ਪ੍ਰਣਾਲੀ ਦੇ ਸਮੂਹ ਕਹਿ ਸਕਦੇ ਹਾਂ, ਜਿਹੜੇ ਜਿੱਦਾਂ ਇੰਸੂਲਿਨ ਦੀ ਕਮੀ ਦੇ ਨਾਲ ਸੰਬੰਧਿਤ ਹੁੰਦੇ ਨੇ, ਜਦੋਂ ਇੰਸੂਲਿਨ ਦੀ ਕਮੀ ਆਉਂਦੀ ਆ ਇਸ ਸਥਿਤੀ ਵਿੱਚ ਜਿਹੜੀ ਗਲੂਕੋਜ਼ ਦੀ ਮਾਤਰਾ ਉਹ ਵੱਧ ਜਾਂਦੀ ਆ, ਗਲੂਕੋਜ਼ ਜਦੋਂ ਮਾਤਰਾ ਵੱਧ ਗਈ, ਬਹੁਤੇ ਕੇਸਾਂ ਵਿੱਚ ਕੀ ਦੇਖਦੇ ਹਾਂ ਕਿ ਕੀਟੋਨ ਹੁੰਦਾ ਹੈ, ਕੀਟੋਨ ਵੱਧ ਜਾਂਦੀ ਆ, ਉਹਦੇ ਨਾਲ ਸ਼ੂਗਰ ਦਾ ਖਤਰਾ ਵੱਧ ਜਾਂਦਾ। ਅੱਛਾ ਜੀ। ਹਾਂਜੀ। ਅੱਛਾ ਡਾਕਟਰ ਸਾਹਿਬ, ਬੜੀ ਜਾਣਕਾਰੀ ਦੇ ਰਹੇ ਹੋ ਜੀ, ਅਤੇ ਮੈਂ ਰੇਡੀਓ ਚੰਨ ਪ੍ਰਦੇਸ਼ ਦੇ ਸਾਰੇ ਸਰੋਤਿਆਂ ਨੂੰ ਬੇਨਤੀ ਕਰੂੰਗਾ ਜੀ, ਤੁਸੀਂ ਸ਼ੂਗਰ ਡਾਇਬਟੀਜ਼ ਸੰਬੰਧੀ ਕੋਈ ਵੀ ਗੱਲਬਾਤ ਜਾਂ ਕੋਈ ਆਪਣੇ ਸਵਾਲ ਡਾਕਟਰ ਸਾਹਿਬ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਜੁੜ ਸਕਦੇ ਹੋ ਜੀ 9888909139 ਦੇ ਉੱਤੇ ਕਾਲ ਕਰਕੇ ਜੀ, ਅਤੇ ਨਾਲ ਨਾਲ ਤੁਹਾਡੇ ਵਾਸਤੇ ਸਕਾਈਪ ਆਈ ਡੀ ਦੇ ਥਰੂ ਵੀ ਸਾਰੀਆਂ ਲਾਈਨਾਂ ਓਪਨ ਨੇ ਜੀ, ਤੁਸੀਂ ਕਦੋਂ ਵੀ ਕਾਲ ਕਰ ਸਕਦੇ ਹੋ। ਅਤੇ ਡਾਕਟਰ ਸਾਹਿਬ, ਅਗਲਾ ਸਵਾਲ ਜੀ ਕਿ ਸ਼ੂਗਰ ਦੀ ਬਿਮਾਰੀ ਪੈਦਾ ਕਿਵੇਂ ਹੁੰਦੀ ਹੈ? ਹਾਂਜੀ ਗੁਰਜੀਤ ਸਿੰਘ ਜੀ, ਜਿਵੇਂ ਸਾਡਾ ਪੇਟ ਆ ਉਹਦੇ ਵਿੱਚ ਇੱਕ ਨਾ ਸੁਣਿਆ ਹੋਣਾ ਕਿ ਪੈਨ ਕਿਰਿਆ ਗ੍ਰੰਥੀ, ਉਹਦੀ ਗ੍ਰੰਥੀ ਹੁੰਦੀ ਹੈ, ਜਿਹੜੀ ਸਾਡੀ ਪੈਨ ਕਿਰਿਆ ਉਹਦਾ ਕੰਮ ਕਿਹਦਾ, ਉਹਦਾ ਇੱਕ ਦੋ ਹਿੱਸੇ, ਉਹਦਾ ਜਿਹੜਾ ਇੱਕ ਹਿੱਸਾ ਉਹਦਾ ਪਾਚਕ ਰਸ ਬਣਾਉਂਦਾ, ਅਤੇ ਉਹਦਾ ਇੱਕ ਹਿੱਸਾ ਬਣਾਉਂਦਾ ਇੰਸੂਲਿਨ ਰਸ ਬਣਾਉਂਦਾ। ਅੱਛਾ ਜੀ। ਇੱਕ ਪਾਚਕ ਰਸ ਬਣਾਉਂਦਾ, ਇੱਕ ਇੰਸੂਲਿਨ ਬਣਾਉਂਦਾ। ਜਿਹੜੀ ਸਾਡੀ ਪੈਨ ਕਿਰਿਆ ਛੋਟੀ ਜਿਹੀ ਹੁੰਦੀ ਹੈ, 90 ਗ੍ਰਾਮ ਦਾ ਵਜ਼ਨ ਹੁੰਦਾ ਲਗਭਗ ਇਹਦਾ, ਜੋ ਇੰਸੂਲਿਨ ਹੁੰਦੀ ਆ ਉਹ ਸ਼ੂਗਰ ਨੂੰ ਗ੍ਰਹਿਣ ਕਰਨ ਵਿੱਚ ਮਦਦ ਕਰਦੀ ਹੈ ਅਤੇ ਉਹ ਸ਼ੂਗਰ ਨੂੰ ਕੰਟਰੋਲ ਕਰਦੀ ਆ। ਜਦੋਂ ਕਿਸੇ ਕਾਰਨ ਸਾਡੇ ਸਰੀਰ ਵਿੱਚ ਵਿਕਾਰ ਆ ਜਾਂਦਾ, ਜਦੋਂ ਉਹਨੂੰ ਪੂਰਾ ਲੋੜੀਂਦਾ ਇੰਸੂਲਿਨ ਨਹੀਂ ਬਣਦਾ, ਤਾਂ ਸਾਡੇ ਵਿੱਚ ਖੂਨ ਦੀ ਜਿਹੜੀ ਖੂਨ ਵਿੱਚ ਜਿਹੜੀ ਸ਼ੂਗਰ ਦੀ ਮਾਤਰਾ ਉਹ ਵੱਧ ਜਾਂਦੀ ਆ,
ਜਦੋਂ ਸ਼ੂਗਰ ਦੀ ਮਾਤਰਾ ਵੱਧ ਗਈ ਫਿਰ ਸਾਡੇ ਜਿਹੜੇ ਗੁਰਦੇ ਆ ਜਾਂ ਉਹਨਾਂ ਸਾਡਾ ਲੀਵਰ ਆ ਗੁਰਦੇ ਨੇ ਉਹਨਾਂ ਨੂੰ ਲੋੜ ਤੋਂ ਵੱਧ ਕੰਮ ਕਰਨਾ ਪੈਂਦਾ। ਠੀਕ ਹੈ ਜੀ। ਫਿਰ ਉਹਦੇ ਨਾਲ ਕੀ ਹੁੰਦਾ ਫਿਰ ਪਿਸ਼ਾਬ ਰਾਹੀਂ ਬਹੁਤ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਬਾਹਰ ਨਿਕਲਣਾ ਸ਼ੁਰੂ ਹੋ ਜਾਂਦੇ ਆ ਬਸ ਇਹੋ ਸ਼ੂਗਰ ਦਾ ਰੋਗ ਆ। ਹੁਣ ਕਈ ਡਾਕਟਰ ਸਾਹਿਬਾਨ ਆ ਉਹਨਾਂ ਦੀ ਇਹ ਰਾਏ ਆ ਵੀ ਜਦੋਂ ਜਿਹੜੇ ਸਾਡੇ ਹਾਰਮੋਨ ਵਿਗੜ ਜਾਂਦੇ ਨੇ ਜਦੋਂ ਸਾਡੇ ਹਾਰਮੋਨ ਵਿਗੜ ਗਏ ਉਹਦੇ ਨਾਲ ਸਾਡਾ ਲਿਵਰ ਹੋ ਗਿਆ ਕਿਡਨੀਆਂ ਹੋ ਗਈਆਂ ਹਾਰਟ ਹੋ ਗਿਆ ਇਹ ਪੂਰਾ ਪ੍ਰੋਪਰ ਕੰਮ ਨਹੀਂ ਕਰਦੇ ਉਦੋਂ ਫਿਰ ਕੀ ਹੁੰਦਾ ਜਿਹੜਾ ਸ਼ੂਗਰ ਦਾ ਰੋਗ ਆ ਇਹਦਾ ਖਤਰਾ ਵੱਧਣਾ ਸ਼ੁਰੂ ਹੋ ਜਾਂਦਾ। ਹਾਂਜੀ ਜਿਸ ਤਰ੍ਹਾਂ ਆਪਾਂ ਪਿਛਲੇ ਪ੍ਰੋਗਰਾਮ ਵਿੱਚ ਲੀਵਰ ਸੰਬੰਧੀ ਬਹੁਤ ਬਰੀਕੀ ਨਾਲ ਜਾਣਕਾਰੀ ਦਿੱਤੀ ਸੀਗੀ ਵੀ ਜਿਹੜਾ ਲੀਵਰ ਫੈਟੀ ਲੀਵਰ ਹੋ ਜਾਂਦਾ ਜਦੋਂ ਫੈਟੀ ਲੀਵਰ ਹੋ ਗਿਆ ਉਹਨੇ ਕੰਮ ਕਰਨਾ ਛੱਡਤਾ ਉਹਦੇ ਨਾਲ ਸ਼ੂਗਰ ਦੀ ਬਿਮਾਰੀ ਦਾ ਖਤਰਾ ਵੱਧ ਗਿਆ ਉਹਦੇ ਨਾਲ ਹਾਰਟ ਅਟੈਕ ਦੀ ਪ੍ਰੋਬਲਮ ਆ ਅੱਗੇ ਤੋਂ ਅੱਗੇ ਬਿਮਾਰੀ ਸ਼ੁਰੂ ਹੋ ਜਾਣੀ ਆ। ਹੁਣ ਗੁਰਜੀਤ ਸਿੰਘ ਜੀ ਕਈ ਪਰਿਵਾਰਾਂ 'ਚ ਆਪਾਂ ਦੇਖਿਆ ਵੀ ਜਿਹੜੀ ਸ਼ੂਗਰ ਦੀ ਬਿਮਾਰੀ ਆ ਉਹ ਪੀੜ੍ਹੀ ਦਰ ਪੀੜ੍ਹੀ ਚੱਲਦੀ ਦੇਖੀ ਆ। ਤੁਸੀਂ ਆਮ ਸੁਣਿਆ ਵੀ ਹੋਊਗਾ ਵੀ ਇਹਦਾ ਇਹਦੇ ਬਾਬੇ ਨੂੰ ਵੀ ਸ਼ੂਗਰ ਸੀ ਇਹਦੇ ਦਾਦੇ ਨੂੰ ਵੀ ਸੀ ਚੱਲਦੀ ਦੇਖੀ ਆ। ਅਜਿਹੇ ਲੋਕਾਂ ਦਾ ਜਿਹੜਾ ਮਾਨਸਿਕ ਤਣਾਅ ਏ ਜਾਂ ਤਾਂ ਉਹਨਾਂ ਨੂੰ ਜਵਾਨੀ ਵਿੱਚ ਜਾਂ ਕਈ ਔਰਤਾਂ ਨੂੰ ਗਰਭ ਧਾਰਨ ਦੌਰਾਨ ਕਈਆਂ ਨੂੰ ਮਹਾਂਵਾਰੀ ਰੋਕਣ ਦੀ ਸਥਿਤੀ ਵਿੱਚ ਵੀ ਇਹ ਰੋਗ ਦੇਖਿਆ ਗਿਆ। ਹੁਣ ਅਗਲੀ ਗੱਲ ਆ ਗਈ ਕਿ ਸਾਡੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਸਾਨੂੰ ਪ੍ਰੋਟੀਨ ਫੈਟ ਅਤੇ ਕਾਰਬੋਹਾਈਡਰੇਟਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਜਿਵੇਂ ਮੈਂ ਪਹਿਲਾਂ ਵੀ ਕਿਹਾ ਸਾਨੂੰ ਪੌਸ਼ਟਿਕ ਖਾਣਾ ਚਾਹੀਦਾ। ਜਦੋਂ ਸਾਡੇ ਸਰੀਰ ਨੂੰ ਪੂਰੀ ਮਾਤਰਾ ਵਿੱਚ ਇਹ ਨਹੀਂ ਮਿਲਦੇ ਤਾਂ ਜਿਹੜਾ ਸਾਡਾ ਸਰੀਰ ਆ ਉਹ ਸੰਤੁਲਿਤ ਨਹੀਂ ਰਹਿੰਦਾ ਤੇ ਸੰਤੁਲਿਤ ਨਹੀਂ ਨਾ ਫਿਰ ਜਦੋਂ ਸਾਡਾ ਕਾਰਬੋਹਾਈਡਰੇਟ ਦੇ ਰੂਪ ਨੂੰ ਗਲੂਕੋਜ਼ ਆਪਣੇ ਅੰਦਰ ਨਹੀਂ ਰੱਖਦਾ ਜਾਂ ਜਦੋਂ ਅਤੇ ਉਸਦੀ ਪੂਰੀ ਵਰਤੋਂ ਨਹੀਂ ਕਰਦਾ ਜਦੋਂ ਦੀ ਪੂਰੀ ਵਰਤੋਂ ਨਹੀਂ ਹੁੰਦੀ ਤਾਂ ਸ਼ੂਗਰ ਦਾ ਰੋਗ ਹੋ ਜਾਂਦਾ। ਬਸ ਮੇਨ ਗੱਲ ਉੱਥੇ ਕੀ ਆ ਗਈ ਵੀ ਖਾਣ ਪੀਣ ਦਾ ਹੀ ਮੇਨ ਕਾਰਨ ਇਹ ਆ ਸ਼ੂਗਰ ਦਾ ਹੋਣਾ ਕਿ ਸਾਡਾ ਖਾਣ ਪੀਣ ਵਧੀਆ ਨਹੀਂ ਹੈਗਾ ਮੇਨ ਕਾਰਨ ਇਹ ਸਭ ਤੋਂ ਪਹਿਲਾਂ ਇਹੀ ਬਣਦਾ ਜੀ। ਤਾਂ ਕੀ ਜ਼ਰੂਰੀ ਹਾਂਜੀ ਅਤੇ ਡਾਕਟਰ ਸਾਹਿਬ ਜਿਵੇਂ ਸ਼ੂਗਰ ਦੀ ਗੱਲ ਚੱਲ ਰਹੀ ਹੈ ਨਾ ਜੀ ਸ਼ੂਗਰ ਵੀ ਕਹਿੰਦੇ ਨੇ ਕਈ ਪ੍ਰਕਾਰ ਦੀ ਹੈ ਇਹਦੇ ਵਿੱਚ ਕਿਸ ਤਰ੍ਹਾਂ ਪਤਾ ਲੱਗਦਾ ਵੀ ਕਿਹੜੀ ਸ਼ੂਗਰ ਹੋਈ ਹੋਈ ਹੈ। ਹਾਂ ਗੁਰਜੀਤ ਸਿੰਘ ਜੀ ਵਧੀਆ ਗੱਲ ਕੀ ਹੈ ਸਰੋਤਿਆਂ ਨੂੰ ਪਤਾ ਹੈ ਅੱਜ ਕੱਲ੍ਹ ਸੁਣਿਆ ਹੋਣਾ ਕਈ ਕਹਿੰਦੇ ਨੇ ਵੀ ਇਹਨੂੰ ਟਾਈਪ ਟੂ ਸ਼ੂਗਰ ਡਾਇਬਿਟੀਜ਼ ਆ ਟਾਈਪ ਵਨ ਟਾਈਪ ਟੂ ਹਾਂਜੀ ਹਾਂਜੀ ਹੁਣ ਹਾਂ ਹੁਣ ਆਪਾਂ ਗੱਲ ਕਰਦੇ ਹਾਂ ਜਿੱਦਾਂ ਟਾਈਪ ਵਨ ਆ ਜਾਂਦੀ ਜਦੋਂ ਨਾ ਕਿਸੇ ਜਦੋਂ ਕਿਸੇ ਪਰਿਵਾਰ ਦੇ ਵਿੱਚ ਜਿੱਦਾਂ ਮਾਤਾ ਪਿਤਾ ਨੂੰ ਹੋ ਗਈ ਉਹਦੇ ਦਾਦਾ ਦਾਈ ਨੂੰ ਦਾਦੇ ਨੂੰ ਸ਼ੂਗਰ ਹੋ ਗਈ ਫਿਰ ਇਹਦੇ ਵਿੱਚ ਕੀ ਹੁੰਦਾ ਜਿਹੜੀ ਇਹ ਬਿਮਾਰੀ ਆ ਇਹਦੀ ਸੰਭਾਵਨਾ ਅੱਗੇ ਜਾ ਕੇ ਕਾਫ਼ੀ ਵਧਣੀ ਸ਼ੁਰੂ ਹੋ ਜਾਂਦੀ ਆ। ਹੁਣ ਜਿਹੜੇ ਮਰੀਜ਼ਾਂ ਨੂੰ ਟਾਈਪ ਵਨ ਸ਼ੂਗਰ ਹੁੰਦੀ ਆ ਕਈਆਂ ਨੂੰ ਤਾਂ ਜਨਮ 'ਤੇ ਹੀ ਹੁੰਦੀ ਆ ਕਈ ਵਾਰ ਤੁਸੀਂ ਦੇਖੋ ਨਾ ਵੀ ਜਿਹੜਾ ਛੋਟਾ ਜਿਹਾ ਬੱਚਾ ਉਹ ਜੰਮਦਾ ਬੱਚਾ ਉਹਨੂੰ ਸ਼ੂਗਰ ਦਾ ਲੈਵਲ ਵੱਧ ਜਾਂਦਾ ਉਹਦੇ ਵਿੱਚ ਹੁਣ ਕੀ ਹੁੰਦਾ ਟਾਈਪ ਵਨ ਦੇ ਵਿੱਚ ਜਿਹੜੀ ਸਾਡੀ ਇਨਸੂਲਿਨ ਆ ਉਹ ਬਣਨੀ ਬੰਦ ਹੋ ਜਾਂਦੀ ਆ। ਜਦੋਂ ਇਨਸੂਲਿਨ ਬਣਨੀ ਬੰਦ ਹੋ ਗਈ ਫਿਰ ਸਾਨੂੰ ਇਨਸੂਲਿਨ ਦੇ ਜਿਹੜੇ ਆਰਟੀਫਿਸ਼ਲ ਇੰਜੈਕਸ਼ਨ ਲਾਉਣੇ ਪੈਂਦੇ ਆ ਇਨਸੂਲਿਨ ਬਣਾਉਣ ਵਾਸਤੇ ਸਾਨੂੰ ਉਹਦੇ ਇੰਜੈਕਸ਼ਨ ਲਾਉਣੇ ਪੈਂਦੇ ਆ ਉੱਥੇ ਤਾਂ ਇਨਸੂਲਿਨ ਦਾ ਲੈਵਲ ਸਾਡਾ ਪੂਰਾ ਹੁੰਦਾ। ਦੂਜੀ ਗੱਲ ਆ ਗਈ ਜਿਹੜੀ ਟਾਈਪ ਟੂ ਡਾਇਬਿਟੀਜ਼ ਆ ਸ਼ੂਗਰ ਆ ਸਾਡੀ ਉਹਦੇ ਵਿੱਚ ਗੁਰਜੀਤ ਸਿੰਘ ਜੀ ਟਾਈਪ ਟੂ ਸ਼ੂਗਰ ਜਿਹੜੀ ਉਹ ਸਾਡੇ ਖਾਣ ਪੀਣ ਦੀਆਂ ਜਿਹੜੀਆਂ ਗਲਤ ਆਦਤਾਂ ਨੇ ਉਹਦੇ ਨਾਲ ਹੁੰਦੀ ਆ। ਜਿਵੇਂ ਮੋਟਾਪਾ ਹੋ ਗਿਆ ਜਿੱਦਾਂ ਮੈਂ ਆਪਾਂ ਪਹਿਲੇ ਸ਼ੋਅ ਵਿੱਚ ਇਹ ਗੱਲ ਕੀਤੀ ਸੀ ਵੀ ਜਦੋਂ ਮੋਟਾਪਾ ਆ ਗਿਆ ਮੋਟਾਪੇ ਨੇ ਅੱਗੇ ਤੇ ਅੱਗੇ ਅਨੇਕਾਂ ਬਿਮਾਰੀਆਂ ਨੂੰ ਜਨਮ ਦੇਣਾ ਸ਼ੁਰੂ ਕਰ ਦਿੱਤਾ। ਇਹ ਜਿਹੜਾ ਮੋਟਾਪਾ ਹੈ ਇਹ ਇਹੋ ਜਿਹੀ ਬਿਮਾਰੀ ਆ ਇਹਦੇ ਨਾਲ ਅੱਗੇ ਤੇ ਅੱਗੇ ਹੋਰ ਤੇ ਹੋਰ ਬਿਮਾਰੀ ਸ਼ੁਰੂ ਹੋ ਜਾਂਦੀ ਹੈ। ਹੁਣ ਟਾਈਪ ਟੂ ਵਿੱਚ ਕੀ ਹੁੰਦਾ ਇਹਦੇ ਵਿੱਚ ਇਨਸੂਲਿਨ ਤਾਂ ਬਣਦੀ ਆ ਪਰ ਉਹ ਡਿਫੈਕਟਡ ਹੋ ਜਾਂਦੀ ਆ ਉਹ ਪੂਰਾ ਕੰਮ ਨਹੀਂ ਕਰਦੀ। ਇਹਦੇ ਵਿੱਚ ਕੀ ਹੈ ਜਿੱਦਾਂ ਦਵਾਈ ਦਾ ਸਹਾਰਾ ਲੈ ਕੇ ਉਹਦਾ ਟਾਈਮ ਪਾਸ ਹੋ ਜਾਂਦਾ ਇਹ ਜਿਹੜੀ ਟਾਈਪ ਟੂ ਸ਼ੂਗਰ ਇਹ ਚੀਜ਼ ਹੈ। ਹਾਂਜੀ ਅੱਛਾ ਡਾਕਟਰ ਸਾਹਿਬ ਸ਼ੂਗਰ ਦੇ ਲੱਛਣ ਕੀ ਹਨ ਅਤੇ ਸ਼ੂਗਰ ਨਾਲ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੱਗ ਸਕਦੀਆਂ? ਗੁਰਜੀਤ ਸਿੰਘ ਜੀ ਜਿਹੜੀ ਸਾਡੀ ਸ਼ੂਗਰ ਹੈ ਇਹਦੇ ਬਹੁਤ ਲੱਛਣ ਨੇ ਕਈ ਲੱਛਣਾਂ ਤੋਂ ਜਿਵੇਂ ਪਤਾ ਲੱਗ ਜਾਂਦਾ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਜਿਵੇਂ ਚਰਖ ਸਾਹਿਬ ਨੇ ਇਹ ਸਿੱਧ ਕਰ ਦਿੱਤਾ ਸੀ ਵੀ ਜਦੋਂ ਕਿਸੇ ਪਿਸ਼ਾਬ ਤੇ ਕਿਸੇ ਦੇ ਕੀੜੀਆਂ ਆਉਣੀ ਸ਼ੁਰੂ ਹੋ ਗਏ ਉਹਨੂੰ ਸ਼ੂਗਰ ਹੋ ਜਾਂਦੀ ਆ। ਪੁਰਾਣੇ ਬਜ਼ੁਰਗ ਵੀ ਤੁਸੀਂ ਸੁਣਿਆ ਹੋਣਾ ਜਦੋਂ ਕਿਸੇ ਨੇ ਪਿਸ਼ਾਬ ਤੇ ਕੀੜੇ ਜਦੋਂ ਕਹਿੰਦੇ ਭਾਈ ਤੈਨੂੰ ਤਾਂ ਸ਼ੂਗਰ ਹੋ ਗਈ ਆਪਣਾ ਮਿੱਠਾ ਮੁੱਠਾ ਘਟਾਉਣਾ ਸ਼ੁਰੂ ਕਰ ਲੈ ਜਿਹੜੇ ਆਪਣੇ ਪੁਰਾਣੇ ਬਜ਼ੁਰਗ। ਅੱਛਾ ਤੇ ਉਸ ਤੋਂ ਅੱਗੇ ਗੱਲ ਆ ਗਈ ਵੀ ਜਿਹੜੇ ਸ਼ੂਗਰ ਦੇ ਰੋਗੀ ਆ ਉਹਨਾਂ ਨੂੰ ਦਿਨ ਪਰ ਦਿਨ ਕਮਜ਼ੋਰੀ ਮਹਿਸੂਸ ਹੋਣ ਲੱਗ ਗਈ ਜੇ ਉਹਦੇ ਚਮੜੀ ਤੇ ਕੋਈ ਜ਼ਖਮ ਹੋ ਗਿਆ ਉਹ ਨਹੀਂ ਠੀਕ ਹੁੰਦਾ। ਜ਼ਿਆਦਾ ਕਰਕੇ ਜਿਹੜਾ ਸ਼ੂਗਰ ਦਾ ਮਰੀਜ਼ ਹੁੰਦਾ ਉਹਦੇ ਪੈਰ ਤੇ ਜ਼ਖਮ ਹੁੰਦਾ। ਅੱਛਾ ਜੀ। ਜਦੋਂ ਉਹਦੇ ਪੈਰ ਤੇ ਜ਼ਖਮ ਹੋ ਗਿਆ ਉਹਦੇ ਪੈਰ ਤੇ ਜ਼ਖਮ ਹੋ ਗਿਆ ਉਹ ਜ਼ਖਮ ਠੀਕ ਹੀ ਨਹੀਂ ਹੁੰਦਾ ਹੈਗਾ ਫਿਰ। ਅੱਛਾ ਜੀ। ਹਾਂਜੀ ਤੇ ਉਹ ਬਹੁਤ ਔਖਾ ਠੀਕ ਹੁੰਦਾ ਇਹ ਹੋ ਗਿਆ। ਅਗਲੀ ਗੱਲ ਆ ਗਈ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਜਿਹਨੂੰ ਸ਼ੂਗਰ ਹੋ ਗਿਆ ਉਹਦੇ ਜਿਹੜੀ ਸੈਕਸ ਲਾਈਫ ਆ ਉਹ ਪੂਰੀ ਤਰ੍ਹਾਂ ਖਰਾਬ ਹੋ ਜਾਂਦੀ ਆ ਚਾਹੇ ਉਹ ਲੇਡੀ ਆ ਚਾਹੇ ਉਹ ਜੈਂਟਸ।
ਉਹ ਪੂਰੀ ਤਰ੍ਹਾਂ ਖਰਾਬ ਹੋਣਗੇ। ਸਾਡੇ ਕੋਲ ਅਨੇਕਾਂ ਇਹੋ ਜਿਹੇ ਮਰੀਜ਼ ਆਉਂਦੇ ਨੇ ਵੀ ਜਿਹਨਾਂ ਨੂੰ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ ਨੇ। ਦੂਸਰਾ ਹੁੰਦਾ ਵੀ ਉਹਨਾਂ ਦੀਆਂ ਹੱਡੀਆਂ ਕਮਜ਼ੋਰ ਹੋ ਜਾਣੀਆਂ, ਕਈਆਂ ਦੀਆਂ ਹੱਡੀਆਂ ਕਮਜ਼ੋਰ ਹੋ ਜਾਣੀਆਂ, ਕਈਆਂ ਦੀ ਨਿਗਾਹ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਹੈ। ਕਈ ਤੁਸੀਂ ਇਹ ਵੀ ਦੇਖਿਆ ਹੋਣਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਹਾਂਜੀ ਉਹਨੂੰ ਤਾਂ ਹਾਰਟ ਅਟੈਕ ਹੋ ਗਿਆ, ਹੁੰਦਾ ਕਿਵੇਂ ਜਦੋਂ ਸ਼ੂਗਰ ਦਾ ਲੈਵਲ ਵੱਧ ਗਿਆ 1 ਲੱਖ 'ਤੇ, ਜਦੋਂ ਸ਼ੂਗਰ ਦਾ ਲੈਵਲ ਵੱਧ ਗਿਆ ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਕਿਸੇ ਦੇ ਨਿਗਾਹ 'ਤੇ ਅਸਰ ਪੈ ਗਿਆ, ਕਿਸੇ ਨੂੰ ਲਕਵਾ ਹੋ ਗਿਆ, ਕਿਸੇ ਨੂੰ ਦਰੰਗ ਹੋ ਗਿਆ, ਇੱਦਾਂ ਦੀ ਬਿਮਾਰੀ ਹੋ ਗਈਆਂ। ਦੂਸਰੀ ਗੱਲ ਕਈਆਂ ਦੇ ਤੁਸੀਂ ਦੇਖਿਆ ਜਿਵੇਂ ਹੱਥ ਦਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਆ, ਹਾਂਜੀ ਕਈਆਂ ਦਾ ਗਰਭਪਾਤ ਹੋ ਜਾਣਾ ਵੀ ਪ੍ਰੈਗਨੈਂਸੀ ਕੰਸੀਵ ਦੇ ਵਿੱਚ ਸ਼ੂਗਰ ਵੱਧ ਗਈ, ਉਹ ਬੱਚੇ ਦੀ ਵਿਚਾਰੇ ਲਈ ਸ਼ੂਗਰ ਵਧਣ ਦੇ ਅੰਦਰੇ ਬਹੁਤ ਹੋਈ, ਉਹ ਗਰਭਪਾਤ ਦਾ ਕਾਰਨ ਬਣ ਗਏ ਨੇ ਕਈ। ਇੱਥੋਂ ਤੱਕ ਵੀ ਦੇਖਿਆ ਵੀ ਕਈਆਂ ਦੇ ਜਿਹੜੇ ਅੰਗ ਨੇ ਉਹ ਗਲਣੇ ਸੜਨੇ ਸ਼ੁਰੂ ਹੋ ਜਾਂਦੇ ਸ਼ੂਗਰ ਦੇ ਨਾਲ, ਬਹੁਤ ਬਹੁਤ ਕਿਸਾਂ ਹੀ ਦੇਖਿਆ। ਕਈਆਂ ਦੇ ਜਿਸੇ ਤੁਸੀਂ ਇਹ ਵੀ ਦੇਖਿਆ ਹੋਣਾ ਵੀ ਸ਼ੂਗਰ ਦੇ ਨਾਲ ਕਈਆਂ ਦੇ ਗੁਰਦੇ ਫੇਲ ਹੋ ਜਾਂਦੇ। ਸ਼ੂਗਰ ਇਹੋ ਜਿਹੀ ਬਿਮਾਰੀ ਆ, ਹੁਣ ਜਿਹੜੇ ਆਪਾਂ ਪਿਛਲੀ ਵਾਰੀ ਕਿਡਨੀ ਦੇ ਕੀਤਾ ਸੀਗਾ ਵੀ ਜਿਹੜੇ ਮਰੀਜ਼ ਨੂੰ ਇੱਕ ਵਾਰ ਸ਼ੂਗਰ ਹੋ ਗਈ ਉਹਨੂੰ ਕਿਡਨੀਆਂ ਦੀ ਸਮੱਸਿਆ ਉਹਨੂੰ ਆਉਣੀ ਹੀ ਆਉਣੀ, ਇਹ ਕੁਦਰਤੀ ਗੱਲ ਹੈ। ਹੁਣ ਅਸੀਂ ਕੀ ਦੇਖਦੇ ਹਾਂ, ਜਿੰਨੀਆਂ ਵੀ ਅਸੀਂ ਐਲੋਪੈਥੀ ਮੈਡੀਸਨ ਸ਼ੂਗਰ ਨੂੰ ਰੋਕਣ ਵਾਸਤੇ ਵਰਤਾਂਗੇ, ਜਦੋਂ ਅਸੀਂ ਲੰਮਾ ਸਮਾਂ ਖਾਣ ਲੱਗ ਗਏ ਉਹਦੇ ਨਾਲ ਸਾਨੂੰ ਅਨੇਕਾਂ ਬਿਮਾਰੀ ਲੱਗਣੀ। ਅਗਲੀ ਗੱਲ ਆ ਗਈ, ਹੁਣ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਵਿੱਚ ਚਾਹੇ ਸ਼ੂਗਰ ਦੇ ਵਿੱਚ ਚਾਹੇ ਔਰਤ ਆ ਚਾਹੇ ਮਰਦ ਆ, ਉਹਦੇ ਵਿੱਚ ਬਾਂਝਪਣ ਦੀ ਸਮੱਸਿਆ ਆਉਣੀ ਹੀ ਆਉਣੀ। ਜਿਹੜਾ ਸ਼ੂਗਰ ਦਾ ਮਰੀਜ਼ ਹੋ ਗਿਆ ਚਾਹੇ ਜੇ ਤਾਂ ਉਹ ਮਰਦ ਆ ਤਾਂ ਉਹਦੇ ਵਿੱਚ ਸ਼ੁਗਰਾਂ ਦੀ ਘੱਟ ਪੈ ਜਾਣੀ ਹੈ, ਜੇ ਉਹ ਔਰਤ ਆ ਉਹਦੇ ਵਿੱਚ ਅੰਡਾ ਵੰਡ ਦੀ ਸਮੱਸਿਆ ਹੋਣੀ ਹੈ ਜਾਂ ਉਹਨੂੰ ਮਹਾਂਵਾਰੀ ਦੀ ਸਮੱਸਿਆ ਆ ਜਾਣੀ ਹੈ। ਜਿਹੜਾ ਇੱਦਾਂ ਵੀ ਅੱਗੇ ਤੋਂ ਅੱਗੇ ਬਿਮਾਰੀਆਂ ਆਉਣੀ ਸ਼ੁਰੂ ਹੋ ਜਾਣੀਆਂ। ਫਿਰ ਦੂਜੀ ਗੱਲ ਆ ਗਈ, ਜਿਹੜਾ ਸ਼ੂਗਰ ਦਾ ਮਰੀਜ਼ ਆ ਜਿਹੜੀ ਉਹਦੀ ਇਮਿਊਨਿਟੀ ਆ ਉਹ ਘੱਟ ਜਾਂਦੀ ਆ, ਜਿਵੇਂ ਹੁਣ ਅੱਜ ਕੱਲ੍ਹ ਆਪਾਂ ਕੋਰੋਨਾ ਕਾਲ ਚੱਲਦਾ। ਹੁਣ ਸਿਹਤ ਵਿਭਾਗ ਵਾਲੇ ਵਾਰ ਵਾਰ ਇਹ ਗੱਲ ਕਹਿੰਦੇ ਆ ਵੀ ਜਿਹੜੇ ਮਰੀਜ਼ ਨੂੰ ਸ਼ੂਗਰ ਆ ਉਹ ਖਾਸ ਕਰਕੇ ਆਪਣਾ ਧਿਆਨ ਰੱਖਣ ਵੀ ਉਹਦੇ ਕਰੋਨੇ ਨੇ ਬਹੁਤ ਛੇਤੀ ਅਟੈਕ ਕਰਨਾ। ਉਹਦੇ ਨਾਲ ਕੀ ਹੁੰਦਾ ਵੀ ਜਿਵੇਂ ਉਹਦੀ ਜਦੋਂ ਇਮਿਊਨਿਟੀ ਹੋਣੀ ਉਹਦੀ ਪੂਰੀ ਹੈਗੀ ਉਹਨੂੰ ਸਮੱਸਿਆ ਉਹਨੂੰ ਆਉਣੀ ਆਉਣੀ ਆ। ਵੀ ਹੋਰ ਏਦਾਂ ਦੇ ਕਈ ਲੱਛਣ ਨੇ ਜਿਹਦੇ ਨਾਲ ਸ਼ੂਗਰ ਦਾ ਪਤਾ ਲੱਗਦਾ, ਬਾਕੀ ਅਸੀਂ ਟੈਸਟ ਕਰਵਾ ਕੇ ਦੇਖਦੇ ਹਾਂ ਜਦੋਂ ਉਹਦਾ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਆਹ ਨਹੀਂ ਸ਼ੂਗਰ। ਹਾਂਜੀ ਹੁਣ ਇੱਥੇ ਕੀ ਆ, ਜਿਹੜੀ ਸਾਡੀ ਸਰਕਾਰ ਆ ਸਿਹਤ ਵਿਭਾਗ ਆ ਉਹ ਸਾਨੂੰ ਵਾਰ ਵਾਰ ਗਾਈਡਲਾਈਨਸ ਦੇ ਰਹੀ ਹੈ ਭਾਈ ਜਿੰਨੇ ਵੀ ਸ਼ੂਗਰ ਵਾਲੇ ਮਰੀਜ਼ ਨੇ ਉਹ ਆਪਣੀ ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖਣ, ਆਪਣੀ ਸ਼ੂਗਰ ਦਾ ਲੈਵਲ ਚੈੱਕ ਕਰਾਉਂਦੇ ਰੱਖਣ, ਉਹ ਕਿਤੇ ਇਹ ਨਾ ਹੋਵੇ ਸ਼ੂਗਰ ਦੇ ਨਾਲ ਉਹਨਾਂ ਨੂੰ ਕਰੋਨਾ ਹੋ ਗਿਆ। ਆਪਾਂ ਬਹੁਤ ਦੇਖੀ ਨੇ ਕੇਸ ਕਰੋਨੇ ਨਾਲ ਘੱਟ ਮਾਰੇ ਆ, ਜਿਹੜੀਆਂ ਕਰੋਨੇ ਜਿਹਦੇ ਵਿੱਚ ਬਿਮਾਰੀ ਜਿੱਦਾਂ ਸ਼ੂਗਰ ਹੋ ਗਏ ਹਾਰਟ ਦੀ ਬਿਮਾਰੀ ਹੋ ਗਈ ਉਹਦੇ ਨਾਲ ਮੌਤਾਂ ਵੱਧ ਹੋ ਰਹੀਆਂ ਨਾਲ, ਉਹਦੇ ਬਿਮਾਰੀ ਜਲਦੀ ਅਟੈਕ ਕਰਦੀ ਆ। ਇਹ ਅਨੇਕਾਂ ਕਾਰਨ ਨੇ ਗੁਰਜੀਤ ਸਿੰਘ ਜੀ, ਅਨੇਕਾਂ ਲੱਛਣ ਆਉਂਦੇ ਨੇ। ਹਾਂਜੀ ਅੱਛਾ ਡਾਕਟਰ ਸਾਹਿਬ, ਇੱਕ ਪਰਮਿੰਦਰ ਖਹਿਰਾ ਜੀ ਕੈਨੇਡਾ ਤੋਂ ਅਤੇ ਨਾਲ ਹੀ ਸ਼ਵਿੰਦਰ ਢਿੱਲੋਂ ਜੀ ਬਠਿੰਡਾ ਬਲੇਜ਼ਿੰਗ ਸਟਾਰ ਤੋਂ, ਉਹਨਾਂ ਦੋਨਾਂ ਕੋਲ ਇੱਕ ਸਵਾਲ ਆਇਆ ਜੀ ਮਿਲਦਾ ਜੁਲਦਾ, ਵੀ ਜਿਸ ਮਰੀਜ਼ ਨੂੰ ਸ਼ੂਗਰ ਹੋਈ ਹੁੰਦੀ ਹੈ ਹਾਂਜੀ ਹਾਂਜੀ ਉਹ ਕਿੰਨੀ ਕੁ ਸ਼ੂਗਰ ਵਧੀ ਦਾ ਫਾਇਦਾ ਜਾਂ ਕਿੰਨੀ ਕੁ ਘਟੀ ਦਾ ਨੁਕਸਾਨ ਹੈ? ਗੁਰਜੀਤ ਸਿੰਘ ਜੀ, ਇਹਨਾਂ ਦੋਨੇ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਸ਼ੂਗਰ ਦਾ ਲੈਵਲ ਨਾ ਤਾਂ ਘੱਟਦਾ ਚੰਗਾ ਨਾ ਵੱਧਦਾ ਚੰਗਾ। ਕਈਆਂ ਨੂੰ ਸ਼ੂਗਰ ਘਟਣ ਦੇ ਨਾਲ ਅਟੈਕ ਹੁੰਦਾ, ਕਈਆਂ ਨੂੰ ਸ਼ੂਗਰ ਵਧਣ ਦੇ ਨਾਲ ਅਟੈਕ ਹੁੰਦਾ। ਜਿੱਦਾਂ ਮੰਨ ਲਓ ਕੋਈ ਚੱਲੋ ਵੀ ਜਿਹੜਾ ਸ਼ੂਗਰ ਦਾ ਫਾਸਟਿੰਗ ਲੈਵਲ ਆ 70 ਤੋਂ ਲੈ ਕੇ 110 ਤੱਕ ਦਾ ਹੁੰਦਾ ਖਾਲੀ ਪੇਟ ਦਾ, ਜੇ ਖਾਣਾ ਖਾ ਕੇ 110 ਤੋਂ ਲੈ ਕੇ 150 ਤੱਕ ਹੁੰਦਾ। ਹੁਣ ਜੇ ਆਪਾਂ ਅੱਜ ਕੱਲ੍ਹ ਲੋਕਾਂ ਨੂੰ ਦੇਖੀਏ, ਕਈ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਉਹਦੇ ਸ਼ੂਗਰ ਚੈੱਕ ਕਰੇ ਕਿੰਨੀ ਆ ਜੀ 350 450, ਉਹ ਮੰਨਦੇ ਨਹੀਂ ਕਿ ਸਾਨੂੰ ਸ਼ੂਗਰ ਹੀ ਨਹੀਂ ਹੈਗੀ, ਉਹ ਉੱਦਾਂ ਹੀ ਤੁਰੇ ਫਿਰਦੇ ਸਾਨੂੰ ਤਾਂ ਸ਼ੂਗਰ ਹੈ ਉਹ ਨਹੀਂ। ਇਸ ਕਰਕੇ ਵੀ ਮੈਂ ਇਹ ਮੇਰੀ ਰਾਏ ਇਹੀ ਆ ਵੀ ਹਮੇਸ਼ਾ ਵਾਸਤੇ ਹਰੇਕ ਇਨਸਾਨ ਨੂੰ ਚਾਹੇ ਹਫ਼ਤੇ ਬਾਅਦ 10 ਦਿਨ ਬਾਅਦ ਮਹੀਨੇ ਬਾਅਦ ਸ਼ੂਗਰ ਦਾ ਟੈਸਟ ਹਰੇਕ ਨੂੰ ਕਰਵਾਉਣਾ ਚਾਹੀਦਾ, ਕਿਉਂ ਸਾਡਾ ਖਾਣ ਪੀਣ ਇੱਦਾਂ ਦਾ ਹੋਇਆ ਹੋਇਆ। ਹਾਂਜੀ ਡਾਕਟਰ ਸਾਹਿਬ, ਜਿਵੇਂ ਕਈ ਵਾਰੀ ਮੈਂ ਅਕਸਰ ਦੇਖਿਆ ਨਾ, ਜਿਵੇਂ ਪਹਿਲਾਂ ਸਵਾਲ ਕਰਿਆ ਵੀ ਜਦੋਂ ਕਿਸੇ ਇਨਸਾਨ ਦੀ ਸ਼ੂਗਰ ਘੱਟ ਜਾਂਦੀ ਹੈ ਫਿਰ ਉਹ ਇਨਸਾਨ ਬਿਲਕੁਲ ਹੀ ਇੱਕ ਤਰ੍ਹਾਂ ਦਾ ਬਸ ਡੈੱਡ ਹੋ ਜਾਂਦਾ, ਉਹ ਜੇਕਰ ਮੌਕੇ 'ਤੇ ਪਤਾ ਲੱਗ ਗਿਆ ਵੀ ਉਸ ਨੂੰ ਸ਼ੂਗਰ ਹੈ ਤਾਂ ਸੰਭਾਲ ਲਿਆ ਜਾਂਦਾ, ਨਹੀਂ ਤਾਂ ਫਿਰ ਉਸ ਬੰਦੇ ਨੂੰ ਸੰਭਾਲਣਾ ਬੜਾ ਮੁਸ਼ਕਿਲ ਹੋ ਜਾਂਦਾ। ਹਾਂਜੀ, ਅਤੇ ਇਸ ਦੇ ਬਾਰੇ ਫਿਰ ਕੋਈ ਪਤਾ ਲੱਗ ਸਕਦਾ ਜੀ ਵੀ ਕਿਸ ਤਰ੍ਹਾਂ ਸ਼ੂਗਰ ਘੱਟਦੀ ਹੈ ਜਲਦੀ 1 ਲੱਖ ਦੀ? ਜਦੋਂ ਸ਼ੂਗਰ ਘੱਟਦੀ ਹੈ ਬੰਦਾ ਬਿਲਕੁਲ ਜਿੱਦਾਂ ਤੁਸੀਂ ਆਪ ਹੀ ਦੱਸਤਾ, ਆਪਣੇ ਸਵਾਲ ਦਾ ਜਵਾਬ ਤੁਸੀਂ ਆਪ ਹੀ ਦੇ ਦਿੱਤਾ ਕਿ ਉਹਨੂੰ ਏਦਾਂ ਦਾ ਮਹਿਸੂਸ ਹੋਣਾ ਚਾਹੀਦਾ, ਉਹਨੂੰ ਜਿੱਦਾਂ ਸ਼ੂਗਰ ਦਾ ਦੌਰਾ ਪੈ ਜਾਂਦਾ, ਬੰਦੇ ਨੂੰ ਕੰਬਣ ਲੱਗ ਜਾਂਦਾ, ਡਿੱਗ ਜਾਂਦਾ,
ਏਦਾਂ ਦੀਆਂ ਅਲਾਮਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਉਹਨੂੰ, ਉੱਥੇ ਫਿਰ ਇੰਸਟੈਂਟ ਕੀ ਹੁੰਦਾ ਵੀ ਜਦੋਂ ਸ਼ੂਗਰ ਇੱਕ ਲੱਖ ਘੱਟ ਗਈ ਉਹਨੂੰ ਮਿੱਠੇ ਵਾਲੀ ਚੀਜ਼ ਤੁਸੀਂ ਕੋਈ ਵੀ ਘੋਲ ਕੇ ਦੇ ਦਿਓ। ਜਿੱਦਾਂ ਆਪਾਂ ਆਮ ਪਿੰਡਾਂ 'ਚ ਲੈਕੀ ਦਾਣਾ ਦੇ ਦਿੱਤਾ ਮੂੰਹ 'ਚ ਪਾ ਦਿੱਤਾ ਜਾਂ ਦੋ ਚਾਰ ਟੋਫੀਆਂ ਪਾ ਦਿੱਤੀਆਂ ਜਾਂ ਥੋੜ੍ਹੀ ਚੀਨੀ ਘੋਲ ਕੇ ਦੇ ਦਿੱਤੀ। ਅੱਛਾ ਇੱਕ ਤੁਹਾਨੂੰ ਹੋਰ ਦੱਸਦਾ, ਕਈ ਪਤਾ ਕੀ ਹੁੰਦਾ ਕਈ ਵਾਰ ਸ਼ੂਗਰ ਜ਼ਿਆਦਾ ਵੱਧਦੀ ਹੁੰਦੀ ਹੈ, ਉਹਨੂੰ ਸ਼ੂਗਰ ਦਾ ਅਟੈਕ ਹੋ ਗਿਆ, ਉੱਧਰ ਦਾ ਸ਼ੂਗਰ ਵਧੀ ਹੁੰਦੀ ਹੈ, ਕਈ ਆਪਣੇ ਪਿੰਡ ਵਾਲੇ ਕੀ ਦੇਖਦੇ ਆ ਉਹ ਸ਼ੂਗਰ ਉਹ ਚੀਨੀ ਘੋਲ ਕੇ ਹੋਰ ਦੇਈ ਜਾਂਦੇ ਆ, ਉਹਨੂੰ ਕਿਸੇ ਡਾਕਟਰ ਨੂੰ ਚੈੱਕ ਨਹੀਂ ਕਰਾਉਂਦੇ। ਉਹ ਟੈਸਟ ਅੱਜ ਕੱਲ੍ਹ ਆਮ ਨਾਲ ਦੀ ਨਾਲ 2 ਸਕਿੰਟ ਦਾ ਟੈਸਟ ਹੋ ਜਾਂਦਾ ਨਾਲ ਦੀ ਨਾਲ ਹੀ, ਕਈ ਅਸੀਂ ਇਹੋ ਜਿਹੀਆਂ ਗਲਤੀਆਂ ਵੀ ਕਰ ਲੈਂਦੇ ਹਾਂ ਉੱਥੇ। ਉੱਥੇ ਇਹ ਹੈ ਵੀ ਸ਼ੂਗਰ ਚੈੱਕ ਕਰਾਉਣੀ ਹੀ ਜ਼ਰੂਰੀ ਆ। ਅਤੇ ਪਰਮਿੰਦਰ ਖਹਿਰਾ ਜੀ ਲਿਖ ਰਹੇ ਨੇ ਜੀ, ਤਕਰੀਬਨ ਉਹ ਕਹਿੰਦੇ ਮੈਨੂੰ 2006 ਤੋਂ ਡਾਇਬਟੀਜ਼ ਦੀ ਬਿਮਾਰੀ ਹੈ ਅਤੇ ਮੈਂ 11 ਟੈਬਲੇਟ ਹਰ ਰੋਜ਼ ਦੀਆਂ ਪਿਛਲੇ ਤਕਰੀਬਨ 7 ਸਾਲ ਤੋਂ ਲੈ ਰਿਹਾ। ਅੱਛਾ ਜੀ। ਅਤੇ ਵੈਸੇ ਉਹ ਕੋਈ ਸਵਾਲ ਪੁੱਛਣਾ ਚਾਹੁੰਦੇ ਨੇ, ਉਹ ਕਾਲ ਪਤਾ ਨਹੀਂ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ, ਇਹ ਮੈਨੂੰ ਪਤਾ ਨਹੀਂ, ਉਹ ਕੰਮ 'ਤੇ ਨੇ, ਕੈਨੇਡਾ ਤੋਂ ਉਹ ਗੱਲ ਕਰ ਰਹੇ ਨੇ। ਅਤੇ ਉਸ ਤੋਂ ਬਾਅਦ ਜੀ ਜੇਕਰ ਆਪਾਂ ਡਾਕਟਰ ਸਾਹਿਬ ਗੱਲ ਕਰੀਏ ਵੀ ਜਿੱਦਾਂ ਕਹਿੰਦੇ ਨੇ ਸ਼ੂਗਰ ਲਾ ਇਲਾਜ ਬਿਮਾਰੀ ਹੈ, ਇਹ ਕਿੱਥੋਂ ਤੱਕ ਠੀਕ ਹੈ? ਗੁਰਜੀਤ ਸਿੰਘ ਜੀ, ਇਹ ਗੱਲ ਕਾਫੀ ਹੱਦ ਤੱਕ ਠੀਕ ਵੀ ਆ। ਅੱਛਾ ਜੀ। ਜਿਸ ਵਿਅਕਤੀ ਨੂੰ ਇੱਕ ਵਾਰ ਸ਼ੂਗਰ ਹੋ ਗਈ ਉਹ ਛੇਤੀ ਛੇਤੀ ਠੀਕ ਨਹੀਂ ਹੋਈ। ਜਿਵੇਂ ਜਦੋਂ ਕਿਸੇ ਵਿਅਕਤੀ ਨੇ ਐਲੋਪੈਥਿਕ ਸ਼ੂਗਰ ਦੀ ਗੋਲੀ ਖਾਣੀ ਸ਼ੁਰੂ ਕਰਤੀ, ਉਹ ਹੌਲੀ ਹੌਲੀ ਉਹਦੀ ਕੀ ਹੁੰਦਾ, ਉਹਦੀ ਡੋਜ਼ ਵੱਧਦੀ ਜਾਂਦੀ ਹੈ। ਡੋਜ਼ ਵਧਣ ਦੇ ਨਾਲ ਉਹਦੇ ਇੰਜੈਕਸ਼ਨ ਲੱਗਣੇ ਸ਼ੁਰੂ ਹੋ ਜਾਂਦੇ ਆ। ਪਰ ਆਯੁਰਵੈਦ ਦੇ ਇਸਦੇ ਵਿੱਚ ਇਹਦੇ ਉਲਟਾ, ਆਯੁਰਵੈਦ ਵਿੱਚ ਸ਼ੂਗਰ ਦੀ ਬਿਮਾਰੀ ਦਾ 100% ਕਾਬੂ ਪਾਇਆ ਜਾ ਸਕਦਾ। ਜਿਵੇਂ ਹੁਣ ਤੁਸੀਂ ਵੀਰ ਪਰਵਿੰਦਰ ਸਿੰਘ ਦੀ ਗੱਲ ਕੀਤੀ ਸੀ, ਜੇ ਉਹਦੇ ਨਾਲ ਆਪਣੀ ਗੱਲ ਹੋ ਜਾਂਦੀ ਆਪਾਂ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਦੱਸ ਦਿੰਦੇ, ਪਰ ਨਹੀਂ, ਜੇ ਨਹੀਂ ਚਲੋ ਗੱਲ ਹੋਈ ਵੱਖਰੀ ਗੱਲ ਆ, ਪਰ ਜੇ ਆਪਣੇ ਨਾਲ ਗੱਲ ਕਰਨਾ ਚਾਹੁਣ ਤਾਂ ਆਪਾਂ ਲਾਸਟ 'ਚ ਨੰਬਰ ਦੱਸਾਂਗੇ। ਮੈਂ ਬਿਲਕੁਲ ਦੱਸ ਰਿਹਾ ਜੀ ਡਾਕਟਰ ਸਾਹਿਬ, ਉਹਨਾਂ ਦਾ ਮੈਸੇਜ ਆ ਗਿਆ ਜੀ, ਉਹ ਕਹਿੰਦੇ ਵੀ ਮੈਂ ਕਾਲ ਨਹੀਂ ਕਰ ਸਕਦਾ ਕਿਉਂਕਿ ਉਹ ਆਫਿਸ ਦੇ ਵਿੱਚ ਨੇ, ਉਹ ਹੈੱਡਫੋਨ ਲਗਾ ਕੇ ਤੁਹਾਡਾ ਪ੍ਰੋਗਰਾਮ ਸੁਣੀ ਜਾ ਰਹੇ ਨੇ, ਅਤੇ ਬਾਅਦ ਦੇ ਵਿੱਚ ਉਹ ਤੁਹਾਨੂੰ ਕੰਟੈਕਟ ਕਰ ਲੈਣਗੇ, ਉਹਨਾਂ ਨੇ ਨੰਬਰ ਮੰਗਿਆ ਸੀਗਾ, ਉਹ ਆਪਾਂ ਪ੍ਰੋਗਰਾਮ ਦੇ ਬਾਅਦ ਵਿੱਚ ਉਹਨਾਂ ਨੂੰ ਦੱਸ ਦਾਂਗੇ ਜੀ। ਗੁਰਜੀਤ ਸਿੰਘ ਜੀ, ਹਾਂ ਜੀ, ਆਪਣੇ ਆਯੁਰਵੈਦ ਦੇ ਵਿੱਚ ਜਿਹੜੀ ਸ਼ੂਗਰ ਦੀ ਬਿਮਾਰੀ ਹੈ ਤੇ 100% ਕਾਬੂ ਪਾਇਆ ਜਾ ਸਕਦਾ। ਅੱਛਾ ਜੀ। ਮੈਂ ਅੱਜ ਰੇਡੀਓ ਚੈਨਲ ਚਰਨ ਪ੍ਰਦੇਸੀ ਦੇ ਮਾਧਿਅਮ ਰਾਹੀਂ ਸਰੋਤਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਸ਼ੂਗਰ ਦੀ ਕੋਈ ਬਿਮਾਰੀ ਆ, ਇਹ ਬਿਮਾਰੀ ਨਹੀਂ ਹੈਗੀ, ਇਹ ਸਾਡਾ ਖਰਾਬ ਕੀਤਾ ਹੋਇਆ ਆਪਣਾ ਗਲਤ ਲਾਈਫ ਸਟਾਈਲ ਹੈ। ਸਭ ਤੋਂ ਪਹਿਲਾਂ ਸਾਨੂੰ ਆਪਣਾ ਜਿਹੜਾ ਪੌਸ਼ਟਿਕ ਖਾਣਾ ਹੈ ਉਹ ਖਾਣਾ ਪਵੇਗਾ। ਦੂਸਰੀ ਗੱਲ ਆ ਗਈ, ਸਾਨੂੰ ਆਪਣੀ ਜਿਹੜੀ ਜੀਵਨ ਸ਼ੈਲੀ ਆ ਉਸ ਦੇ ਵਿੱਚ ਸੁਧਾਰ ਲਿਆਉਣਾ ਪਊਗਾ। ਜਿਹੜੀਆਂ ਸਾਡੀਆਂ ਖਾਣ ਪੀਣ ਦੀਆਂ ਗਲਤ ਆਦਤਾਂ ਨੇ, ਸਾਡਾ ਖਾਣ ਪੀਣ ਦਾ ਰਹਿਣ ਦਾ ਢੰਗ ਆ, ਉਹਦੇ 'ਤੇ ਸਾਨੂੰ ਬਹੁਤ ਧਿਆਨ ਰੱਖਣਾ ਪਊਗਾ। ਅਗਲੀ ਗੱਲ ਆ ਗਈ, ਫਿਰ ਸਾਨੂੰ ਰੋਜ਼ਾਨਾ ਜਿਵੇਂ ਕਹਿੰਦਾ 30-40 ਮਿੰਟ ਸੈਰ ਕਸਰਤ ਵਗੈਰਾ ਬਹੁਤ ਕਰਨੀ ਜ਼ਰੂਰੀ ਹੈ, ਕਿ ਸ਼ੂਗਰ ਦੇ ਮਰੀਜ਼ਾਂ ਲਈ ਸੈਰ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਠੀਕ ਹੈ ਜੀ। ਅਤੇ ਉਸ ਤੋਂ, ਹਾਂ ਜੀ, ਗੁਰਜੀਤ ਸਿੰਘ ਜੀ, ਤੁਸੀਂ ਸੁਣਿਆ ਹੋਵੇਗਾ ਕਿ ਸ਼ਰਾਬ ਪੀਣ ਜਾਂ ਮੀਟ ਵਗੈਰਾ ਖਾਣ ਦੇ ਨਾਲ ਉਸਨੂੰ ਸ਼ੂਗਰ, ਉਹਨੇ ਉਹਦਾ ਖਾਂਦਾ ਵੀ ਉਹਨੂੰ ਸ਼ੂਗਰ ਹੋ ਗਿਆ, ਵੀ ਨਾ ਤਾਂ ਉਹ ਸ਼ਰਾਬ ਪੀਂਦਾ ਸੀ ਨਾ ਉਹ ਮੀਟੋਂ ਸ਼ੂਗਰ ਕਰਦੇ ਆ। ਗੁਰਜੀਤ ਸਿੰਘ, ਮੈਂ ਇੱਥੇ ਗੱਲ ਦੱਸਣੀ ਚਾਹੁੰਦੀ ਕਿ ਹਰੇਕ ਸ਼ਰਾਬ, ਹੈਲੋ ਸਤਿ ਸ਼੍ਰੀ ਅਕਾਲ ਜੀ, ਵਰਿੰਦਰ ਬੋਲ ਰਿਹਾ ਜੀ ਕੈਨੇਡਾ ਤੋਂ। ਹਾਂਜੀ ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਜੀ ਰੇਡੀਓ ਚੈਨਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਇੱਕ ਇਹ ਜ਼ਰੂਰ ਦੱਸਿਓ ਵੀ ਜਿਹੜੇ ਇਨਸਾਨ ਨੂੰ ਸ਼ੂਗਰ ਹੈ ਨਹੀਂ ਗੀ, ਵੀ ਉਹ ਵੀ ਫਿੱਕੀ ਚਾਹ ਪੀਂਦਾ ਗਾ ਜਾਂ ਉਹਦਾ ਕੋਈ ਫਿੱਕੀ ਚਾਹ ਪੀਣ ਨਾਲ ਮਤਲਬ ਕੋਈ ਸ਼ੂਗਰ ਲੈਵਲ ਘੱਟਦਾ ਜਾਂ ਘੱਟਣ ਦਾ ਕੋਈ ਨੁਕਸਾਨ ਹੈਗਾ, ਵੀ ਉਹਨੂੰ ਫਿੱਕੀ ਚਾਹ ਪੀਣੀ ਚਾਹੀਦੀ ਹੈਗੀ ਲਗਾਤਾਰ ਕਿ ਨਹੀਂ ਪੀਣੀ ਚਾਹੀਦੀ? ਹਾਂਜੀ ਮਨਵਿੰਦਰ ਸਿੰਘ ਜੀ, ਫਿੱਕੀ ਚਾਹ ਪੀਣ ਦਾ ਕੋਈ ਨੁਕਸਾਨ ਨਹੀਂ ਹੈਗਾ, ਜਿੰਨੀ ਸਾਨੂੰ ਡੇਲੀ ਦੀ ਸ਼ੂਗਰ ਚਾਹੀਦੀ ਹੈ ਉਹਦੇ ਨਾਲੋਂ ਕਿਤੇ ਵੱਧ ਅਸੀਂ ਜਿੰਨਾ ਕੁਛ ਖਾਂਦੇ ਹਾਂ ਉਹ ਤੋਂ ਵੱਧ ਲੈ ਕੁਦਰਤੀ ਉਹ ਲੈ ਲੈਂਦੇ ਹਾਂ। ਜਿੱਦਾਂ ਸਾਡਾ ਮੰਨ ਲਓ ਵੀ ਕਣਕ ਦਾ ਆਟਾ ਹੋਗਾ ਉਹਦੇ ਵਿੱਚ ਆ ਗਈ, ਕਈ ਅਸੀਂ ਫਰੂਟ ਖਾਂਦੇ ਹਾਂ ਸਾਨੂੰ ਉਹਦੇ ਵਿੱਚ ਆ ਗਈ, ਸਾਡੀ ਇੱਕ ਦਿਹਾੜੀ ਦੀ ਮੰਨ ਕੇ ਚਲੋ 7.5 ਗ੍ਰਾਮ ਸ਼ੂਗਰ ਸਾਡੀ ਇੱਕ ਦਿਹਾੜੀ ਦੀ ਬਣਦੀ ਆ।
ਜੇ ਤੁਸੀਂ ਇੱਕ ਕੋਲਡ, ਤੁਸੀਂ ਚਾਹ ਦੀ ਗੱਲ ਛੱਡੋ, ਜੇ ਤੁਸੀਂ ਇੱਕ ਕੋਲਡ ਡਰਿੰਕ ਲੈ ਲਿਆ, ਇੱਕ ਕੋਲਡ ਡਰਿੰਕ 300 ml ਦਾ ਲੈ ਲਿਆ, ਤੁਸੀਂ 37.5 ਗ੍ਰਾਮ ਸ਼ੂਗਰ ਲੈ ਚੁੱਕੇ ਹੋ ਇੱਕ ਵਨ ਟਾਈਮ ਦੇ ਵਿੱਚ, ਉੱਥੇ ਫਿੱਕੀ ਚਾਹ ਕੀ ਕਰੂਗੀ ਤੁਹਾਡੀ? ਸਮਝੇ ਨਾ ਗੱਲ? ਮੈਂ ਮਤਲਬ ਤਾਂ ਪੁੱਛਦਾ ਜੀ ਕਿਉਂਕਿ ਮੈਂ ਕਦੇ ਵੀ ਕੋਲਡ ਡਰਿੰਕ ਨੀ ਪੀਤਾ, ਠੀਕ ਹੈ ਨਾ, ਮੈਂ ਕੋਲਡ ਡਰਿੰਕ ਕਦੇ ਪੀਂਦਾ ਨੀ ਹੈਗਾ ਜੀ, ਕੋਈ ਵੀ ਏਦਾਂ ਦਾ ਕੋਈ ਮਤਲਬ ਉਹ ਨੀ ਕਰਦਾ, ਮੈਂ ਇਸੇ ਲਈ ਪੁੱਛ ਰਿਹਾ, ਮੈਂ ਚਾਹ ਵੀ ਫਿੱਕੀ ਪੀਂਦਾ ਜੀ, ਜਰੂਰ ਲੈ ਲੈਣਾ, ਤੇ ਮੈਂ ਇਸੇ ਲਈ ਪੁੱਛ ਰਿਹਾ ਸੀ ਵੀ ਕੋਈ ਏਦਾਂ ਦੀ ਤਾਂ ਨੀ ਕੋਈ ਪ੍ਰੋਬਲਮ ਆਉਂਦੀ ਵੀ ਲਗਾਤਾਰ ਫਿੱਕੀ ਚਾਹ ਪੀਣ ਨਾਲ ਕੋਈ ਏਦਾਂ ਆਪਾਂ ਨੂੰ ਕੋਈ ਇਸ਼ੂ ਹੋਵੇ? ਨਹੀਂ ਵੀਰ ਜੀ, ਕੋਈ ਪ੍ਰੋਬਲਮ, ਸਗੋਂ ਤੁਹਾਡਾ ਸਵਾਲ ਹੀ ਬੜਾ ਵਧੀਆ ਸੀਗਾ, ਸਗੋਂ ਹੋਰ ਨੂੰ ਵੀ ਪਤਾ ਲੱਗ ਗਿਆ ਕਿ ਜੇ ਫਿੱਕੀ ਚਾਹ ਪੀਣ ਤੋਂ ਕੋਈ ਨੁਕਸਾਨ ਨੀ ਹੈਗਾ। ਹੁਣ ਤੁਹਾਨੂੰ ਅਸੀਂ ਦੱਸਦਾ ਸੀ ਜਿਹਨਾਂ ਦਾ ਵੇਟ ਘਟਾਉਂਦੇ ਹਾਂ ਅਸੀਂ ਉਹਨਾਂ ਨੂੰ ਇਹੀ ਦੱਸ ਰਹੇ ਹਾਂ ਵੀ ਚਾਹ ਜੇ ਤੁਸੀਂ ਦਿਹਾੜੀ 4 ਵਾਰ ਪੀਂਦੇ ਹੋ ਉਹਨੂੰ 3 ਵਾਰ ਜਾਂ 2 ਵਾਰ ਕਰ ਲਓ, ਪਰ ਪੀਵੋ ਫਿੱਕੀ। ਬਿਲਕੁਲ ਜੀ ਬਿਲਕੁਲ, ਮੈਂ ਤੁਹਾਨੂੰ ਦੱਸਦਾ ਜੀ ਮੇਰਾ ਇੰਡੀਆ ਦੇ ਵਿੱਚ 93 ਕਿਲੋ ਵੇਟ ਸੀਗਾ, ਮੈਂ ਇੱਥੇ ਆ ਕੇ ਫਿੱਕੀ ਚਾਹ ਪੀਣੀ ਤੇ ਆਪਦਾ ਹੋਰ ਵੀ ਖਾਣ ਪੀਣ ਦਾ ਜਿਹੜਾ ਸਿਸਟਮ ਸੀਗਾ ਉਹ ਬਿਲਕੁਲ ਸਹੀ ਕੀਤਾ ਹੈਗਾ। ਬਹੁਤ ਵਧੀਆ ਗੱਲ ਹੈ ਵੀਰ ਜੀ, ਕੰਮ ਕਰਨਾ ਜ਼ਰੂਰੀ ਆ, ਹਾਰਡ ਵਰਕ ਬਹੁਤ ਜ਼ਰੂਰੀ ਆ। ਮਿਹਰਬਾਨੀ ਜੀ, ਧੰਨਵਾਦ, ਧੰਨਵਾਦ। ਹਾਂਜੀ ਬਲਜੀਤ ਸਿੰਘ ਜੀ, ਆਪਾਂ ਗੱਲ ਕਰਦੇ, ਆਪਾਂ ਗੱਲ ਕਰਦੇ ਸੀ ਵੀ ਆਪਾਂ ਕਹਿੰਦੇ ਵੀ ਉਹ ਸ਼ਰਾਬ ਵੀ ਨੀ ਪੀਂਦਾ, ਉਹ ਮੀਟ ਵੀ ਨੀ ਖਾਂਦਾ, ਉਹਨੂੰ ਸ਼ੂਗਰ ਕਿਉਂ ਹੋ ਗਿਆ? ਬਲਜੀਤ ਸਿੰਘ ਜੀ, ਹਰੇਕ ਸ਼ਰਾਬ ਪੀਣ ਵਾਲੇ ਨੂੰ ਜਾਂ ਮੀਟ ਖਾਣ ਵਾਲੇ ਨੂੰ ਸ਼ੂਗਰ ਨਹੀਂ ਹੁੰਦਾ। ਜਿਸ ਤਰ੍ਹਾਂ ਮੈਂ ਮੋਟਾਪੇ ਵਾਲੇ ਪ੍ਰੋਗਰਾਮ ਚ ਦੱਸਿਆ ਸੀ ਕਿ ਅਸੀਂ ਆਪਣੇ ਖਾਣੇ ਨੂੰ ਘੱਟ ਨੀ ਲਾਉਣਾ, ਅਸੀਂ ਆਪਣੀ ਕੈਲਰੀਜ਼ ਨੂੰ ਘੱਟ ਲਾਉਣਾ, ਜਿਹਦੇ ਵਿੱਚ ਜ਼ਿਆਦਾ ਮਿੱਠਾ ਜ਼ਿਆਦਾ ਤਲੀਆਂ ਚੀਜ਼ ਉਹਨੂੰ ਘੱਟ ਲਾਉਣਾ। ਹੁਣ ਹੁੰਦਾ ਕੀ ਆ, ਜੇ ਆਪਾਂ ਕਹੀਏ ਵੀ ਉਹ ਬੰਦਾ ਸ਼ਰਾਬ ਨੀ ਪੀਂਦਾ, ਉਹ ਮੀਟ ਨੀ ਖਾਂਦਾ, ਉਲਟਾ ਜਿਹੜੇ ਮੀਟ ਖਾਣ ਵਾਲੇ ਤੇ ਸ਼ਰਾਬ ਪੀਣ ਵਾਲਿਆਂ ਨਾਲ ਜਿਹੜੇ ਵੈਸ਼ਨੂੰ ਬੰਦੇ ਆ ਉਹਨਾਂ ਵਿੱਚ ਸ਼ੂਗਰ ਦੀ ਮਾਤਰਾ ਜ਼ਿਆਦਾ ਦੇਖੀ, ਮੈਂ ਖੁਦ ਜ਼ਿਆਦਾ ਦੇਖੀ ਆ। ਉਹਦੇ ਵਿੱਚ ਹੁੰਦਾ ਕੀ ਆ, ਜਿਹੜੇ ਸਾਡੇ ਭਾਰਤੀ ਲੋਕ ਨੇ ਇਹ ਕਾਰਬੋਹਾਈਡਰੇਟਸ ਵੱਧ ਖਾਂਦੇ ਆ, ਜਿਹਦੇ ਵਿੱਚ ਜਿੱਦਾਂ ਆਲੂ ਹੋ ਗਿਆ, ਸ਼ਕਰਕੰਦੀ ਹੋ ਗਈ, ਅੰਬ ਹੋ ਗਿਆ, ਅੰਗੂਰ ਹੋ ਗਏ, ਕੇਲੇ ਹੋ ਗਏ, ਚੀਕੂ ਹੋ ਗਏ, ਪੇਸਟੀਆਂ ਹੋ ਗਈਆਂ, ਦੁੱਧ ਮਲਾਈ ਤੋਂ ਬਣੀਆਂ ਹੋਈਆਂ ਮਠਿਆਈਆਂ ਹੋ ਗਈਆਂ, ਠੀਕ ਹੈ ਜੀ, ਖੋਆ ਹੋ ਗਿਆ, ਪਨੀਰ ਹੋ ਗਿਆ, ਹਲਵਾ ਹੋ ਗਿਆ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਸਾਡੀਆਂ ਜਿਹੜੀ ਪਾਚਨ ਕਿਰਿਆ ਉਹ ਤੇ ਅਸਰ ਪਾਉਂਦੀਆਂ। ਠੀਕ ਹੈ ਜੀ, ਇੱਕ ਤੁਸੀਂ ਹੋਰ ਦੇਖਿਆ ਹੋਣਾ, ਅੱਜ ਕੱਲ੍ਹ ਲੋਕ ਕੀ ਕਰਦੇ ਆ, ਕਰੇਲਿਆਂ ਦਾ ਨਾ ਕੌੜਾ ਅਰ ਕੱਢ ਕੱਢ ਕੇ ਪੀਣ ਲੱਗ ਜੇ ਨੇ ਉੱਥੇ। ਹੁਣ ਤੁਸੀਂ ਇਹ ਦੱਸੋ ਵੀ ਕਰੇਲਿਆਂ ਦਾ ਕੌੜਾ ਅਰ ਕੱਢ ਕੱਢ ਕੇ ਪੀਣੀ, ਇਹ ਠੀਕ ਆ, ਇਹ 'ਚ ਕੋਈ ਸ਼ੱਕ ਨਹੀਂ ਵੀ ਉਹ ਵਧੀਆ ਨਹੀਂ, ਵਧੀਆ ਬਹੁਤ ਬਹੁਤ ਵਧੀਆ ਹੈ, ਪਰ ਜਿਹੜਾ ਅਰ ਕੱਢ ਕੇ ਤਾਂ ਪੀਂਦੇ ਨੇ ਗੁਰਜੀਤ ਜੀ, ਆਮ ਦੇਖੇ ਨੇ, ਇਸ ਨਾਲ ਖੂਨ ਦੇ ਵਿੱਚ ਜਿਹੜਾ ਮਿਠਾਸ ਖਤਮ ਹੋ ਜਾਵੇਗੀ। ਜਦਕਿ ਸ਼ੂਗਰ, ਜਿਹੜੇ ਸਾਡੇ ਸ਼ੂਗਰ ਦਾ ਸੰਬੰਧ ਆ ਉਹ ਸਾਡੇ ਮਿਠਾਸ ਨਾਲ ਨਹੀਂ, ਉਹ ਗਲੂਕੋਜ਼ ਭਾਵ ਸਾਡੀ ਕਾਰਬੋਹਾਈਡਰੇਟਸ ਨਾਲ ਆ। ਕਾਰਬੋਹਾਈਡਰੇਟਸ ਵਿੱਚ ਕੀ ਆਉਂਦਾ, ਜਿਵੇਂ ਨਮਕੀਨ ਹੋ ਗਿਆ, ਡੋਸਾ ਹੋ ਗਿਆ, ਪਾਪੜੀ ਹੋ ਗਿਆ, ਦਹੀਂ ਭੱਲੇ ਹੋ ਗਏ, ਪੂੜੀਆਂ ਹੋ ਗਈਆਂ, ਪਰੌਂਠੇ ਹੋ ਗਏ, ਪੀਜ਼ਾ ਹੋ ਗਿਆ, ਬਰਗਰ, ਆਲੂ ਚਿਪਸ, ਪਤਾ ਨਹੀਂ ਵਗੈਰਾ ਵਗੈਰਾ, ਇਹ ਸਾਡੀ ਸਿਹਤ ਲਈ ਚੰਗੇ ਨਹੀਂ ਹੈਗੇ। ਹੁਣ ਤੁਸੀਂ ਇਹ ਦੇਖੋ ਵੀ ਉੱਥੇ ਜਿਹੜਾ ਕਰੇਲਿਆਂ ਦਾ ਅਰਕ ਕੀ ਕਰੂਗਾ, ਜਿਹਨੇ ਇੱਕ ਤੜਕੇ ਉੱਥੇ ਦਾ ਕਰੇਲਿਆਂ ਦਾ ਅਰਕ ਪੀ ਲੈਣਾ, ਮੈਂ ਤੁਹਾਨੂੰ ਦੱਸਦਾ ਇੱਕ ਦਿਲਚਸਪ ਦੱਸ ਨੂੰ ਮੈਂ ਦੱਸਣ ਲੱਗਿਆ, ਹੁਣ ਇਹ ਗੱਲ ਮੇਰੇ ਯਾਦ ਆ ਗਈ। ਇੱਕ ਮੇਰਾ ਲੋਕਲ ਮਰੀਜ਼ ਸੀਗਾ, ਉਹਦਾ ਔਰ ਟੋਟਲੀ ਵੈਸ਼ਨੂੰ ਪਰਿਵਾਰ, ਉਹ ਬਿਆਸ ਜਾਣੇ ਵਾਲਾ ਪਰਿਵਾਰ ਸੀ, ਉਹ ਬੰਦੇ ਦੀ ਸ਼ੂਗਰ ਹੋ ਗਈ, ਉਮਰ ਮੇਰਾ ਖਿਆਲ 45-48 ਸਾਲ ਦੇ ਲਗਭਗ ਹੋਣੀ ਆ ਉਹਦੀ। ਜਦੋਂ ਵੀ ਮੈਂ ਸ਼ੂਗਰ ਚੈੱਕ ਕਰਿਆ ਤਾਂ ਨੀ 500-550 ਆਮ ਹੁੰਦੀ ਸੀ, ਇਨਸੂਲਿਨ ਦਾ ਇੰਜੈਕਸ਼ਨ ਲਗਾਉਂਦਾ ਸੀਗਾ, ਉਹਦਾ ਇਲਾਜ ਕਿੱਥੋਂ ਚੱਲਦਾ ਸੀ, ਪੀਜੀਆਈ ਤੋਂ ਚੱਲਦਾ ਸੀ। ਇੱਕ ਦਿਨ ਹੋਇਆ ਕਿ ਮੈਂ ਉਹਨੂੰ ਵਾਰ ਵਾਰ ਕਿਹਾ ਕਰਨਾ ਵੀ ਤੂੰ ਪਰਹੇਜ਼ ਨਹੀਂ ਰੱਖਦਾ ਹੈਗਾ, ਨਹੀਂ ਜੀ ਮੈਂ ਤਾਂ ਕੁਛ ਖਾਂਦਾ ਹੀ ਨਹੀਂ, ਮੈਂ ਤਾਂ ਕੁਛ ਖਾਂਦਾ ਹੀ ਨਹੀਂ ਜੀ। ਇੱਕ ਸਾਡੇ ਉੱਦਾਂ ਹੀ ਗੁਆਂਢ ਦੇ ਵਿੱਚ ਦੁਕਾਨ ਦਾ ਮਹੂਰਤ ਸੀਗਾ, ਉਹ ਉੱਥੇ ਗਿਆ, ਕੁਦਰਤੀ ਮੈਂ ਗਿਆ ਹੋਇਆ, ਜਦ ਮੈਂ ਦੇਖਿਆ ਉਹਨੇ ਕੀ ਕਰਿਆ ਹੋਇਆ, ਇੱਕ ਪਲੇਟ ਪਕੌੜਿਆਂ ਦੀ ਭਰੀ ਹੋਈ ਪੂਰੀ, ਹਾਂਜੀ ਤੁਸੀਂ ਯਕੀਨ ਮੰਨਿਓ, ਪਕੌੜਿਆਂ ਦੀ ਪਲੇਟ ਭਰੀ ਹੋਈ, ਵਿੱਚੇ ਉਹਨੇ ਰਸਗੁੱਲੇ ਰੱਖੇ ਹੋਏ, ਵਿੱਚੇ ਉਹਨੇ ਗੁਲਾਬ ਜਾਮਨ ਰੱਖੀ ਆ, ਵਿੱਚੇ ਰੱਖੀ ਆ ਬਰਫੀਆਂ। ਜਦ ਉਹਨੇ ਦੇਖ ਲਿਆ ਮੈਨੂੰ ਨਾ ਤਾਂ ਉਹ ਸਾਈਡ ਤੇ ਹੋਣ ਜੋਗਾ, ਨਾ ਪਲੇਟ ਰੱਖਣ ਜੋਗਾ, ਤੇ ਉਲਟਾ ਮੈਨੂੰ ਪਤਾ ਕੀ ਕਹਿੰਦਾ ਜੀ, ਕਹਿੰਦਾ ਜੀ ਕਿਆ ਕਰੀਏ, ਇਹ ਕਿਹੜਾ ਸ਼ੂਗਰ ਠੀਕ ਤਾਂ ਹੁੰਦੀ ਉਹ ਨੀ, ਹੁਣ ਕੀ ਬੰਦ ਕਰੀਏ। ਤੇ ਹੁਣ ਕਹਿੰਦਾ ਹੁਣ ਕੀ ਬੰਦ ਕਰੀਏ, ਇਹ ਮੈਂ ਖੁਦ ਜਦੋਂ ਦੇਖਿਆ ਮੈਂ ਤਾਂ ਦੇਖ ਕੇ ਹੈਰਾਨ, ਮੈਂ ਕਿਹਾ ਵੀ ਤੇਰੀ ਸ਼ੂਗਰ ਕਿੱਥੋਂ ਠੀਕ ਹੋਣੀ ਆ,
अपने जाकर डॉक्टर दस देना मेरी तो शुगर नहीं ठीक होंगी वहां जो डॉक्टर साहब को आ गए इंसुलिन का इंजेक्शन लाना शुरू कर देना। बिल्कुल जी। अच्छा डॉक्टर साहब जिवें तुसीं दस्या सीगा भी शुगर दे विच सैर बहुत ज्यादा जरूरी है, ये स्रोतियां नूं इह भी जानकारी दिओ भी सैर दी स्पीड किन्नी होनी चाहिए है। एक तो कई होंगे ना जिवें दो इंसान तुरे जाते हैं तो गल्लां बातां करते जाते हैं दुनिया दियां सारे तो दुनिया के कोई दुनिया चेते करनी होंदी है कदे आसमान तो तारे तारने होंदे ने फिर उन्हां दी सैर दा जिहड़ा स्पीड होंदी है बड़ी स्लो होंदी है, ये सैर तेज करनी चाहिए या स्लो करनी चाहिए किन्ना कु उहदी स्पीड रखनी चाहिए है। ਗੁਰਜੀਤ ਸਿੰਘ ਜੀ ਜਿਹੜਾ ਸ਼ੂਗਰ ਦਾ ਮਰੀਜ਼ ਹੈ ਜਿੰਨੀ ਉਹਦੇ ਵਿੱਚ ਤਾਕਤ ਆ ਉਸ ਤਰੀਕੇ ਨਾਲ ਕਰੀ। ਦੇਖੋ ਜਿਹੜੀ ਤੁਸੀਂ ਗੱਲ ਕਰੀ ਆ ਵੀ ਉਹ ਸੈਰ ਨਹੀਂ ਉਹਦਾ ਟੈਲਣਾ ਹੁੰਦਾ ਵੀ ਜਿਵੇਂ ਦੱਸਿਆ ਉਹ ਬੀਬੀਆਂ ਕਈ ਇਕੱਠੇ ਹੋ ਕੇ ਜੇ ਉਹਦਾ ਹੁੰਦਾ ਟੈਲਣਾ, ਜੇ ਆਪਾਂ ਤਰੀਕੇ ਨਾਲ ਰਨਿੰਗ ਕਰਦੇ ਜਾਓਗੇ ਹਾਂਜੀ ਹਾਂਜੀ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਇਹਤੇ ਕਾਬੂ ਪਾਇਆ ਜਾਂਦਾ। ਠੀਕ ਹੈ ਜੀ। ਤੇ ਇਹ ਨਹੀਂ ਵੀ ਆਪਾਂ ਫਾਰਮੈਲਿਟੀ ਪੂਰੀ ਕਰਕੇ ਆ ਗਏ ਤੇ ਉਹ ਬਸ ਵੀ ਸੈਰ ਵੀ ਕਰਿਆ ਤੁਸੀਂ ਸਮਾਂ ਵੀ ਪੂਰਾ ਕਰਿਆ ਜਾਂਦਾ, ਠੀਕ ਹੈ ਜੀ ਇੱਦਾਂ ਕਈ ਇੱਦਾਂ ਦਾ ਕੁਛ ਕਰਦੇ ਹਾਂ। ਅੱਛਾ ਗੁਰਜੀਤ ਸਿੰਘ ਜੀ ਤੁਸੀਂ ਮੈਨੂੰ ਵਿਚਾਲੇ ਸਵਾਲ ਪੁੱਛ ਲਿਆ, ਇੱਕ ਮੇਰੇ ਹੋਰ ਗੱਲ ਯਾਦ ਆ ਗਈ ਤੇ ਇੱਕ ਏਦਾਂ ਇੱਕ ਮੇਰੇ ਕੋਲ ਚੰਡੀਗੜ੍ਹ ਦੇ ਜੋੜਾ ਆ ਗਿਆ ਉਹ ਬੇਔਲਾਦ ਦਾ ਜੋੜਾ ਸੀਗਾ, ਉਹ ਜਿਹੜੀ ਬੀਬੀ ਸੀ ਉਹਦੇ ਮੈਰਿਜ ਹੁਣ ਮੇਰੇ ਖਿਆਲ 7-8 ਸਾਲ ਹੋ ਗਏ ਸੀਗੇ ਨਾਲੇ ਚੰਡੀਗੜ੍ਹ ਦਾ ਜੋੜਾ ਸੀ ਉਹ ਤੇ ਉਹਨਾਂ ਦੀ ਪ੍ਰੈਗਨੈਂਸੀ ਕੰਸੀਵ ਨਹੀਂ ਸੀ ਹੋ ਰਹੀ, ਉਹਦਾ ਕਾਰਨ ਕੀ ਸੀ ਉਹਦੀ ਬੀਬੀ ਨੂੰ ਸ਼ੂਗਰ ਦੀ ਬਿਮਾਰੀ ਸੀਗੀ ਤੇ ਉਹਦੇ ਇੰਸੂਲਿਨ ਦਾ ਇੰਜੈਕਸ਼ਨ ਲੱਗਦਾ ਸੀਗਾ। ਚਲੋ ਮੈਂ ਕੀ ਕਰਿਆ ਮੈਂ ਟੈਸਟ ਕਰਕੇ ਉਹਨਾਂ ਨੂੰ ਦਵਾਈ ਦੇ ਦਿੱਤੀ, ਉਹਨਾਂ ਨੂੰ ਦੱਸਿਆ ਵੀ ਭਾਈ ਏਦਾਂ ਦਾ ਤੁਸੀਂ ਪਰਹੇਜ ਰੱਖਣਾ ਇੰਨੇ ਦਿਨ, ਇੱਕ ਮਹੀਨੇ ਦੇ ਵਿੱਚ ਉਹਦੀ ਸ਼ੂਗਰ ਕਾਫੀ ਹੱਦ ਤੱਕ ਕਵਰ ਹੋ ਗਈ। ਜਦੋਂ ਅਗਲੇ ਮਹੀਨੇ ਮੈਨੂੰ ਹਫ਼ਤੇ ਹਫ਼ਤੇ ਬਾਅਦ ਰਿਪੋਰਟ ਦਿੰਦੇ ਰਹਿੰਦੇ ਸੀਗੇ ਫੋਨ ਤੇ, ਜਦੋਂ ਅਗਲੇ ਮਹੀਨੇ ਆਈ ਉਹਦੀ ਸ਼ੂਗਰ ਦਾ ਲੈਵਲ ਹੋਰ ਵੱਧ ਗਿਆ। ਚਲ ਮੈਂ ਉਹਨੂੰ ਦੱਸਿਆ ਬੀਬੀ ਤੁਹਾਡਾ ਪਰਹੇਜ ਨਹੀਂ ਹੈਗਾ, ਨਹੀਂ ਜੀ ਅਸੀਂ ਤਾਂ ਪੂਰਾ ਪਰਹੇਜ ਰੱਖਿਆ, ਨਹੀਂ ਜੀ ਅਸੀਂ ਪੂਰਾ ਪਰਹੇਜ ਰੱਖਿਆ, ਫਿਰ ਉਹਦੇ ਘਰ ਵਾਲਾ ਬੋਲਿਆ ਕਹਿੰਦਾ ਜੀ ਇਹ ਉਹ ਖਾ ਲੈਂਦੇ ਆ ਕੀ ਕਹਿੰਦੇ ਆਪਣੇ ਖੋਆ, ਕਹਿੰਦਾ ਖੋਆ ਖਾ ਲੈਂਦੇ ਆ ਇਹ। ਉਹ ਮੈਂ ਕਿਹਾ ਭਲਿਓ ਮਾਨਸੋ ਜਿੰਨੀ ਖੋਏ ਦੇ ਵਿੱਚ ਤਾਕਤ ਤੇ ਕੈਲਰੀ ਆ ਫਿਰ ਹੀ ਸ਼ੂਗਰ ਕਿੱਥੋਂ ਠੀਕ ਹੋਊ। ਉਹਨੂੰ ਵਿੱਚੇ ਪੀ ਸੀ ਓੜੀ ਵਿੱਚੇ ਉਹਨੂੰ ਸ਼ੂਗਰ ਵਧੀ ਹੋਈ ਤੇ ਇਹ ਮੈਂ ਇੱਕ ਚੀਜ਼ ਦੇਖੀ ਆ ਵੀ ਲੋਕ ਖਾਣ ਦਾ ਪਰਹੇਜ ਨਹੀਂ ਰੱਖਦੇ। ਸ਼ੂਗਰ ਦੇ ਵਿੱਚ ਸਭ ਤੋਂ ਪਹਿਲਾਂ ਸਾਡਾ ਪਰਹੇਜ ਆ, ਫਿਰ ਸੈਰ ਆ, ਫਿਰ ਅਸੀਂ ਆਪਣੀ ਜਿਹੜੀ ਮਾਨਸਿਕ ਪਰੇਸ਼ਾਨੀ ਆ ਅਸੀਂ ਉਹ ਤੋਂ ਬਚਣਾ ਤਾਂ ਅਸੀਂ ਸ਼ੂਗਰ ਦੀ ਬਿਮਾਰੀ ਤੋਂ ਬਚ ਸਕਦੇ ਹਾਂ। ਨਹੀਂ ਤਾਂ ਹਰੇਕ ਘਰ ਦੇ ਵਿੱਚ ਗਿਆ ਹਰੇਕ ਤੀਜੇ ਚੌਥੇ ਬੰਦੇ ਨੂੰ ਪੂਰੀ ਇੰਡੀਆ ਦੇ ਵਿੱਚ ਸ਼ੂਗਰ ਦੀ ਬਿਮਾਰੀ ਸਾਨੂੰ ਘੇਰਨ ਲੱਗੀ ਹੋਈ। ਬਿਲਕੁਲ ਜੀ ਬਿਲਕੁਲ। ਤੇ ਰੇਡੀਓ ਚੈਨਲ ਪ੍ਰਦੇਸ਼ੀ ਦੇ ਸਾਰੇ ਸਰੋਤਿਆਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਵੀ ਸ਼ੂਗਰ ਸੰਬੰਧੀ ਜਾਂ ਡਾਇਬਟੀਜ਼ ਸੰਬੰਧੀ ਕੋਈ ਵੀ ਸਵਾਲ ਜਾਂ ਕੋਈ ਗੱਲਬਾਤ ਪੁੱਛਣੀ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਹੋ ਜੀ 9888-909-1399 ਦੇ ਉੱਤੇ, ਅਤੇ ਸਾਡੇ ਨਾਲ ਜੁੜੇ ਹੋਏ ਨੇ ਜੀ ਡਾਕਟਰ ਸ਼ੇਰ ਸਿੰਘ ਮੰਡੇਰ। ਅਤੇ ਡਾਕਟਰ ਸਾਹਿਬ ਇੱਕ ਹੋਰ ਸਵਾਲ ਮੇਰੇ ਦਿਮਾਗ 'ਚ ਆ ਰਿਹਾ ਜੀ ਕਿ ਸ਼ੂਗਰ ਦੇ ਵਿੱਚ ਕਿੰਨੀਆਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਸਾਨੂੰ ਖਾਣੀਆਂ ਚਾਹੀਦੀਆਂ ਜਾਂ ਕਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ? ਗੁਰਜੀਤ ਸਿੰਘ ਜੀ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਸਾਨੂੰ ਸਬਜ਼ੀਆਂ ਖਾਣੀਆਂ ਜ਼ਿਆਦਾਤਰ ਹਰੀਆਂ ਸਬਜ਼ੀਆਂ ਚਾਹੀਦੀਆਂ, ਪਹਿਲੀ ਗੱਲ ਤਾਂ ਇਹ ਆ। ਠੀਕ ਹੈ। ਜਿੱਦਾਂ ਪਹਿਲੇ ਨੰਬਰ 'ਤੇ ਆ ਗਈ ਫੁੱਲ ਗੋਭੀ ਹੋ ਗਈ, ਪੱਤਾ ਗੋਭੀ ਹੋ ਗਈ, ਚੁਕੰਦਰ ਹੋ ਗਏ, ਟਮਾਟਰ ਹੋ ਗਏ, ਕਰੇਲਾ ਹੋ ਗਿਆ, ਇੱਕ ਹੁੰਦੀਆਂ ਹਰੀਆਂ ਵਾਲੀਆਂ ਜਿਵੇਂ ਆਪਣੇ ਪਿੰਡ ਜਿਹਨੂੰ ਆਪਾਂ ਮੂੰਗਰੇ ਕਹਿੰਦੇ, ਸ਼ਾਇਦ ਤੁਸੀਂ ਸੁਣਿਆ ਹੋਊਗਾ ਮੂੰਗਰੇ ਹੋ ਗਏ ਜੀ। ਹਾਂਜੀ ਹਾਂਜੀ। ਹਾਂ ਜੀ। ਫਿਰ ਗਾਜਰ ਹੋ ਗਈ, ਪਾਲਕ ਹੋ ਗਈ, ਮੂਲੀ ਹੋ ਗਈ, ਹਰਾ ਪਿਆਜ਼ ਹੋ ਗਿਆ, ਖੀਰਾ ਹੋ ਗਿਆ, ਜੈਤੂਨ ਦਾ ਤੇਲ ਹੋ ਗਿਆ, ਇਹ ਸਾਡੇ ਲਈ ਬਹੁਤ ਹੀ ਜ਼ਿਆਦਾ ਤਾਕਤ ਵਾਲੀਆਂ ਨੇ। ਇਹਦੇ ਵਿੱਚ ਜਿਹੜੀ ਫਾਈਬਰ ਦੀ ਮਾਤਰਾ ਹੈ ਉਹ ਬਹੁਤ ਜ਼ਿਆਦਾ ਹੁੰਦੀ ਆ, ਜੋ ਸਾਨੂੰ ਇਹਦੇ ਵਿੱਚ ਜਿਹੜੇ ਮਰੀਜ਼ ਨੂੰ ਸ਼ੂਗਰ ਆ ਉਹਨੂੰ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਚਾਹੀਦੀ। ਇਹਦੇ ਵਿੱਚੋਂ ਸਾਰੀ ਜਿੰਨੀ ਫਾਈਬਰ ਦੀ ਮਾਤਰਾ ਚਾਹੀਦੀ ਉਹਨੂੰ ਸਾਨੂੰ ਕਿਤੇ ਜ਼ਿਆਦਾ ਵੱਧ ਮਿਲਦੀ ਹੈ। ਹੁਣ ਤੁਸੀਂ ਗੱਲ ਕਹੀ ਆ ਵੀ ਸਾਨੂੰ ਕੀ ਨਹੀਂ ਖਾਣਾ ਚਾਹੀਦਾ, ਹਾਂਜੀ ਉਹਦੇ ਵਿੱਚ ਆ ਗਿਆ ਜਿਵੇਂ ਮੈਦਾ ਹੋ ਗਿਆ, ਫਾਸਟ ਫੂਡ ਹੋ ਗਏ, ਚਾਵਲ ਹੋ ਗਏ, ਆਲੂ ਹੋ ਗਏ, ਡੱਬਾਬੰਦ ਫਰੂਟ ਹੋ ਗਏ, ਜਿਵੇਂ ਡੱਬਾਬੰਦ ਜੂਸ ਫਰੂਟਾਂ ਦਾ ਜੂਸ ਹੋ ਗਿਆ, ਫਿਰ ਰੈਡ ਮੀਟ ਹੋ ਗਿਆ, ਡੈਰੀ ਪਦਾਰਥ ਹੋ ਗਏ, ਕੋਲਡ ਡਰਿੰਕ ਹੋ, ਜਿੱਦਾਂ ਮੈਂ ਕੋਲਡ ਡਰਿੰਕ ਵਾਲੀ ਗੱਲ ਕੀਤੀ ਵੀ ਜੇ 300 ml ਆਪਾਂ ਕੋਲਡ ਡਰਿੰਕ ਲੈਂਦੇ ਹਾਂ ਉਹਦੇ ਵਿੱਚ 37.5 ਗ੍ਰਾਮ ਸ਼ੂਗਰ ਵਨ ਟਾਈਮ ਆ ਜਾਂਦੀ ਆ। ਹੁਣ ਅਸੀਂ ਕੀ ਕਰਦੇ ਹਾਂ, ਇੱਕ ਪਲੇਟ ਦੇ ਵਿੱਚ ਪਕੌੜੇ ਪਾ ਲਏ, ਬ੍ਰੈਡ ਪਾ ਲਏ, ਨਾਲੇ ਅਸੀਂ ਕੋਲਡ ਡਰਿੰਕ ਲੈ ਲਿਆ। ਅਸੀਂ ਤਾਂ ਐਂ ਚੌ ਨਾਲ ਬੈਠ ਕੇ ਖਾਂਦੇ ਵੀ ਅਸੀਂ ਕੋਲਡ ਡਰਿੰਕ ਪੀਂਦੇ ਹਾਂ ਪਕੌੜਿਆਂ ਦੇ ਨਾਲ, ਅਸੀਂ ਇਹ ਨਹੀਂ ਦੇਖਦੇ ਵੀ ਅਸੀਂ ਕੈਲਰੀ ਕਿੰਨੀ ਲੈ ਗਏ ਅਤੇ ਨਾਲ ਅਸੀਂ ਸ਼ੂਗਰ ਕਿੰਨੀ ਐਡ ਕਰ ਲਈ। ਹਾਂਜੀ ਹਾਂਜੀ। ਫਿਰ ਆ ਗਏ ਤੇਲ ਹੋ ਗਏ, ਡਰਾਈ ਫਰੂਟ ਹੋ ਗਏ,
ਇਹ ਚੀਜ਼ਾਂ ਸਾਨੂੰ ਬਹੁਤ ਜ਼ਿਆਦਾ ਖਰਾਬ ਕਰਦੀਆਂ। ਤੇ ਡਾਕਟਰ ਸਾਹਿਬ ਇੱਕ ਸ਼ੂਗਰ ਜਿਹੜਾ ਉਹਦਾ ਲਿਮਿਟ ਹੈ ਵੀ ਇੰਨੀ ਸ਼ੂਗਰ ਹੋਣੀ ਚਾਹੀਦੀ ਹੈ ਆਮ ਇਨਸਾਨ ਦੀ ਬੋਡੀ ਦੇ ਵਿੱਚ, ਉਹਦਾ ਵੀ ਥੋੜ੍ਹੀ ਜਿਹੀ ਪੈਮਾਨਾ ਜਿਹੜੀ ਉਹਦੀ ਡਿਟੇਲ ਦੱਸ ਦਿਓ ਤਾਂ ਜੋ ਸਾਰੇ ਸਰੋਤਿਆਂ ਨੂੰ ਉਹਦੇ ਬਾਰੇ ਪਤਾ ਲੱਗ ਜੇ। ਹਾਂਜੀ ਗੁਰਜੀਤ ਸਿੰਘ ਜੀ, ਸ਼ੂਗਰ ਦੀ ਜਿਹੜੀ ਸਾਡੀ ਖਾਲੀ ਪੇਟ ਆ ਉਹ 70 ਤੋਂ ਲੈ ਕੇ 110 ਤੱਕ, ਠੀਕ ਹੈ ਜੀ, ਤੇ ਖਾਣਾ ਖਾ ਕੇ 110 ਤੋਂ ਲੈ ਕੇ 150 ਤੱਕ। ਅੱਛਾ ਜੀ। ਹਾਂ, ਹੁਣ ਮੈਂ ਤੁਹਾਨੂੰ ਇੱਕ ਦੱਸਣ ਲੱਗਿਆ, ਇੱਕ ਦਿਲਚਸਪ ਗੱਲ ਮੇਰੇ ਹੋਰ ਯਾਦ ਆ ਗਈ ਕਿ ਜਿੱਦਾਂ ਆਪਾਂ, ਤੁਸੀਂ ਪਹਿਲਾਂ ਮੈਨੂੰ ਸਵਾਲ ਕੀਤਾ ਸੀ ਵੀ ਜਿਹੜੀ ਸ਼ੂਗਰ ਆ ਇੱਕ ਲਾਲਾਜ ਬਿਮਾਰੀ ਆ, ਠੀਕ ਨਹੀਂ ਹੁੰਦੀ ਹੈਗੀ ਜਾਂ ਇਹ ਪੀੜ੍ਹੀ ਦਰ ਪੀੜ੍ਹੀ ਚਲੀ ਜਾਂਦੀ ਹੈ, ਠੀਕ ਹੈ। ਮੇਰੇ ਕੋਲ ਅਨੇਕਾਂ ਰੋਗ ਇਹੋ ਜਿਹੇ ਮਰੀਜ਼ ਠੀਕ ਹੋਏ ਨੇ ਜਿਹਨਾਂ ਨੂੰ ਖਾਨਦਾਨੀ ਰੋਗ ਕਹਿੰਦੇ ਆ। ਏਦਾਂ ਹੀ ਮੇਰੇ ਕੋਲ ਇੱਕ ਫਤਿਹਗੜ੍ਹ ਜ਼ਿਲ੍ਹੇ ਦਾ ਮੁੰਡਾ ਲੜਕਾ ਆਇਆ, ਉਹਦਾ ਨਾਂ ਸੀ ਜਸਵਿੰਦਰ ਸਿੰਘ, ਮੇਰੇ ਖਿਆਲ ਸ਼ਾਇਦ ਉਹਦੀ ਉਮਰ, ਹਾਂਜੀ ਉਹਦੀ ਉਮਰ ਹੈਗੀ ਸੀ 40-42 ਸਾਲਾਂ ਦੀ ਸੀ। ਉਹ ਮੁੰਡਾ ਫੋਰਨ ਕੰਟਰੀ ਗਿਆ ਸੀਗਾ ਸਾਊਦੀ ਅਰਬ, ਜਿਹੜਾ ਉਹਦਾ ਫਾਦਰ ਸੀਗਾ ਉਹਨੂੰ ਵੀ ਸ਼ੂਗਰ ਸੀਗੀ, ਜਿਹੜਾ ਉਹਦਾ ਚਾਚਾ ਸੀ ਉਹਨੂੰ ਵੀ ਸ਼ੂਗਰ ਸੀਗੀ, ਦੋਨਾਂ ਦੇ ਇੰਸੂਲਿਨ ਦੇ ਇੰਜੈਕਸ਼ਨ ਲੱਗਦੇ ਸੀਗੇ, ਠੀਕ ਹੈ ਜੀ, ਔਰ ਦੋਨਾਂ ਦੀ ਮੌਤ ਹੋਈ ਸ਼ੂਗਰ ਨਾਲ। ਉਸ ਪਰਿਵਾਰ ਦੇ ਵਿੱਚ ਜਦੋਂ ਪਤਾ ਲੱਗਿਆ ਵੀ ਸਾਡਾ ਲੜਕਾ ਬਾਹਰੋਂ ਆ, ਇਹਨੂੰ ਵੀ ਸ਼ੂਗਰ ਆ ਗਈ, ਸਾਡੇ ਸ਼ਹਿਰ ਦੇ ਇੱਕ ਐਲੋਪੈਥੀ ਡਾਕਟਰ ਸੀਗੇ, ਡਾਕਟਰ ਬੜੇ ਸਿਆਣੇ ਸੀਗੇ, ਉਹਨਾਂ ਕੋਲ ਗਏ, ਉਹਨਾਂ ਜਾ ਕੇ ਦੱਸਿਆ ਵੀ ਅੰਕਲ ਜੀ ਮੈਨੂੰ ਏਦਾਂ ਦਾ ਸ਼ੂਗਰ ਹੋ ਗਈ। ਉਹ ਕਹਿੰਦੇ ਭਾਈ ਵੀ ਜੇ ਤੈਨੂੰ ਐਲੋਪੈਥੀ ਦਵਾਈ ਲੱਗ ਗਈ ਵੀ ਤੇਰੀ ਸ਼ੂਗਰ ਕਦੇ ਠੀਕ ਨਹੀਂ ਹੋਣੀ ਹੈਗੀ, ਵੀ ਤੂੰ ਆਪਣਾ ਖਾਣ ਪੀਣ ਦਾ ਧਿਆਨ ਰੱਖ ਜਾਂ ਕਿਸੇ ਦੇਸੀ ਡਾਕਟਰ ਕੋਲੋਂ ਵੈਦ ਕੋਲੋਂ ਇਹਦੀ ਦਵਾਈ ਲੈ ਲਾ। ਜਿਹੜਾ ਉਹਦੇ ਉਹ ਮੁੰਡੇ ਦੀ ਮਤਲਬ ਮਦਰ ਸੀਗੀ, ਉਹ ਮੇਰੇ ਏਦਾਂ ਹੀ ਜਾਣ ਪਛਾਣ ਸੀ, ਪਹਿਲਾਂ ਉਹਦੇ ਫਾਦਰ ਸਾਹਿਬ ਮੇਰੇ ਕੋਲ ਆਉਂਦੇ ਸੀ, ਉਹ ਕਹਿੰਦੇ ਵੀ ਤੇਰੇ ਮੁੰਡੇ ਅੰਕਲ ਕੋਲ ਜਾਇਆ ਤੂੰ ਇੱਕ ਵਾਰ, ਉਹਦੀ ਸਲਾਹ ਲੈ ਕੇ ਆ। ਚਲੋ ਲੜਕਾ ਆਪਣੇ ਕੋਲ ਆਇਆ, ਮੈਂ ਉਹਨੂੰ ਸਮਝਾਈ, ਮੈਂ ਕਿਹਾ ਪੁੱਤਰ ਤੇਰੀ ਸ਼ੂਗਰ ਠੀਕ ਹੋ ਸਕਦੀ ਆ ਵੀ ਜੇ ਪਰਹੇਜ਼ ਰੱਖੂੰਗਾ ਔਰ ਟਾਈਮ ਨਾਲ ਦਵਾਈ ਲਊਂਗਾ। ਜਦੋਂ ਉਹਦੀ ਸ਼ੂਗਰ ਚੈੱਕ ਕੀਤੀ 342 ਸ਼ੂਗਰ ਸੀ ਉਹਦੀ, ਗੁਰਜੀਤ ਸਿੰਘ ਜੀ, ਅੱਛਾ ਜੀ, 342 ਸ਼ੂਗਰ ਸੀ। ਮੈਂ ਉਹਦੀ ਦਵਾਈ ਸ਼ੁਰੂ ਕਰਤੀ, ਦਵਾਈ ਸ਼ੁਰੂ ਕਰਕੇ ਉਹਨੇ 15 ਦਿਨ ਦੀ ਦਵਾਈ ਲੈ ਕੇ ਜਾਇਆ ਕਰਨੀ ਔਰ 13ਵੇਂ ਤੇ 14 ਦਿਨ ਆ ਕੇ ਉਹਨੇ ਦਵਾਈ ਲੈ ਜਾਇਆ ਕਰਨੀ, ਠੀਕ ਹੈ। ਸਿਰਫ ਤੇ ਸਿਰਫ ਉਹਦਾ ਮੈਂ 3 ਮਹੀਨੇ ਟ੍ਰੀਟਮੈਂਟ ਕੀਤਾ। 3 ਮਹੀਨੇ ਦੇ ਵਿੱਚ ਉਹਦੀ ਸ਼ੂਗਰ ਖਾਣਾ ਖਾ ਕੇ 120-130 ਇੱਥੇ ਤੱਕ ਆ ਰਹੀ ਔਰ 3 ਸਾਲ ਤੋਂ ਉਹਦੀ ਦਵਾਈ ਬੰਦ ਆ। ਉਹਨੇ ਮੁੜ ਕੇ ਕੋਈ ਦਵਾਈ ਨਹੀਂ ਖਾਧੀ ਹੈਗੀ ਔਰ ਪਤਾ ਨਹੀਂ ਉਹਨੇ ਕਿੰਨੇ ਕੁ ਮਰੀਜ਼ ਸਾਡੇ ਕੋਲ ਸ਼ੂਗਰ ਵਾਲੇ ਭੇਜੇ ਆ ਵੀ ਤੁਸੀਂ ਇੱਕ ਵਾਰ ਡਾਕਟਰ ਸਾਹਿਬ ਕੋਲ ਜਾਇਓ, ਮੇਰੇ ਇਹ ਦੱਸ ਦਿਓ ਮੈਨੂੰ ਜਸਵਿੰਦਰ ਨੇ ਭੇਜਿਆ ਤੇ ਤੁਹਾਨੂੰ ਉਹਨੇ ਆਪੇ ਸਾਂਭਣਗੇ, ਉਹ ਤੁਹਾਨੂੰ ਆਪੇ ਤਸੱਲੀ ਕਰਾ ਦੇਣੀ ਉਹਨਾਂ ਨੇ। ਔਰ ਇੱਕ ਮੈਂ ਹੋਰ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਸ਼ੂਗਰ ਆ ਉਹਦਾ ਸ਼ੂਗਰ ਖਾਣਾ ਖਾ ਕੇ ਵੀ 130-135 ਲੈਵਲ ਕਦੇ ਵਧਿਆ ਹੀ ਨਹੀਂ। ਉਹ ਮੈਨੂੰ ਕਹਿੰਦਾ ਕਈ ਵਾਰ ਅੰਕਲ ਜੀ ਮੈਂ ਖਾਲੀ ਪੇਟ ਚੈੱਕ ਕਰਦਾ, ਮੇਰਾ ਜਾਂ 95-90 ਇੱਥੇ ਹੁੰਦਾ। ਅੱਛਾ ਜੀ। ਹੁਣ ਮੈਂ ਇੱਕ ਹੋਰ ਦੱਸ ਦੇਣਾ ਵੀ ਜੇ ਉਹ ਕਿਸੇ, ਹੁਣ ਕਈਆਂ ਨੇ ਚਲੋ ਰਿਕਾਰਡਿੰਗ ਲਾਈ ਹੋਊਗੀ ਆਪਣਾ ਸ਼ੋਅ ਸੁਣਦੇ ਨੇ, ਉਹ ਲੜਕੇ ਦਾ ਨੰਬਰ ਵੀ ਦੱਸਦਾ, ਉਹਦਾ ਨੰਬਰ, ਨਾਮ ਉਹਦਾ ਹੈਗਾ ਜਸਵਿੰਦਰ ਸਿੰਘ, ਉਹਦਾ ਨੰਬਰ ਹੈਗਾ 98-723-24-862। ਉਸ ਲੜਕੇ ਨੂੰ ਖਾਨਦਾਨੀ ਸ਼ੂਗਰ ਸੀ ਉਹਨਾਂ ਦੇ ਪਰਿਵਾਰ ਦੇ ਵਿੱਚ, ਉਹ ਲੜਕਾ ਆਪਣੇ ਕੋਲ ਠੀਕ ਹੋਇਆ, ਜਿਹੜਾ ਮਰਜ਼ੀ ਸਰੋਤਾ ਉਹਨੂੰ ਗੱਲ ਕਰਕੇ ਪੁੱਛ ਸਕਦਾ। ਬਿਲਕੁਲ ਜੀ, ਕਿਉਂਕਿ ਹਾਂਜੀ ਡਾਕਟਰ ਸਾਹਿਬ, ਹਾਂਜੀ ਵੀ ਇਹਦੇ ਵਿੱਚ ਇਹੀ ਹੈ ਜੀ, ਸਾਨੂੰ ਪਰਹੇਜ਼ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਜੇ ਅਸੀਂ ਪਰਹੇਜ਼ ਨਹੀਂ ਕਰੂੰਗੇ ਅਸੀਂ ਠੀਕ ਹੋ ਹੀ ਨਹੀਂ ਸਕਦੇ। ਤੇ ਬਿਲਕੁਲ ਡਾਕਟਰ ਸਾਹਿਬ, ਮੈਂ ਅਕਸਰ ਕਹਿੰਦਾ ਹੁੰਦਾ ਆਪਣੇ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਵੀ, ਜਦੋਂ ਕੋਈ ਬਿਮਾਰ ਹੋ ਜਾਂਦਾ ਹੈ ਨਾ, ਅਤੇ ਮੈਂ ਵੀ ਬਿਮਾਰ ਹੋਇਆ ਸੀ ਕਿਸੇ ਸਮੇਂ ਥੋੜ੍ਹਾ ਜਿਹਾ ਲੰਬੇ ਸਮੇਂ ਵਾਸਤੇ, ਪਰ ਮੈਂ ਉਦੋਂ ਇੱਕ ਗੱਲ ਸਿੱਖ ਗਿਆ ਸੀਗਾ ਵੀ ਡਾਕਟਰ ਕੋਲ ਤੁਸੀਂ ਪਹੁੰਚ ਜਾਂਦੇ ਹੋ ਨਾ, ਤੁਹਾਡੇ ਕੋਲ ਸਰੀਰ ਦੇ ਵਿੱਚ ਇੱਕ ਸ਼ੂਗਰ ਅਤੇ ਇੱਕ ਬੀ ਪੀ ਕੰਟਰੋਲ ਕਰਨ ਦੀ ਹਿੰਮਤ ਹੋਣੀ ਚਾਹੀਦੀ ਹੈ, ਫਿਰ ਡਾਕਟਰ ਤੁਹਾਡੇ ਵਾਸਤੇ ਹਰ ਇੱਕ ਬਿਮਾਰੀ ਵਾਸਤੇ ਲੜ ਸਕਦਾ। ਬਿਲਕੁਲ। ਅੱਛਾ ਡਾਕਟਰ ਸਾਹਿਬ, ਹੁਣ ਸ਼ੂਗਰ ਦੀ ਜਿਹੜੀ ਬਿਮਾਰੀ ਹੈ ਇਹ ਬਹੁਤ ਜ਼ਿਆਦਾ ਵਧੀ ਹੋਈ ਹੈ, ਇਹਦੇ ਵਾਸਤੇ ਹੈ ਕੋਈ ਘਰੇਲੂ ਇਲਾਜ ਜਾਂ ਕੋਈ ਪਰਹੇਜ਼ ਦੱਸੋ, ਜਿਵੇਂ ਆਪਣੇ ਹੈ ਨਾ ਸਰੋਤਾ ਪਰਮਿੰਦਰ ਸਿੰਘ ਜੀ ਉਹ ਪ੍ਰੋਗਰਾਮ ਵੀ ਸੁਣ ਰਹੇ ਨੇ, ਉਹਨਾਂ ਨੂੰ 11 ਸਾਲ ਹੋ ਗਏ, 7-8 ਸਾਲ ਹੋ ਗਏ ਟੈਬਲੇਟ ਖਾਂਦਿਆਂ ਨੂੰ, ਤਾਂ ਇਹ ਪਰਹੇਜ਼ ਜਾਂ ਫਿਰ ਘਰੇਲੂ ਇਲਾਜ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ? ਗੁਰਜੀਤ ਸਿੰਘ ਜੀ, ਵੀਰ ਪਰਮਿੰਦਰ ਨੂੰ ਮੇਰੀ ਬੇਨਤੀ ਆ, ਅੱਜ ਰੇਡੀਓ ਚੰਨ ਪਰਦੇਸੀ ਤੇ ਮੈਂ ਪ੍ਰੋਮਿਸ ਕਰਦਾ ਉਹਨਾਂ ਦੇ ਨਾਲ ਵੀ ਉਹਨਾਂ ਦੀ ਆਪਾਂ ਸ਼ੂਗਰ ਠੀਕ ਕਰਾਂਗੇ। ਇੱਕ ਵਾਰ ਉਹ ਆਪਣੇ ਸ਼ੋਅ ਤੋਂ ਬਾਅਦ ਆਪਣੇ ਨਾਲ ਗੱਲ ਕਰਨ, ਉਹ ਯਾਦ ਕਰਿਆ ਕਰਨਗੇ ਔਰ 3 ਮਹੀਨੇ ਬਾਅਦ ਆਪਣੇ ਰੇਡੀਓ ਚੈਨਲ ਤੇ ਗੱਲ ਕਰਕੇ ਦੱਸਣਗੇ ਵਾਕਈ ਮੇਰੀ ਸ਼ੂਗਰ ਠੀਕ ਹੋਈ। ਹਾਂਜੀ। ਅੱਛਾ, ਅੱਗੇ ਆਪਾਂ ਗੁਰਜੀਤ ਸਿੰਘ ਜੀ ਨੁਸਖੇ ਲਿਖਾਉਣੇ ਆ, ਮੇਰੇ ਸਰੋਤਿਆਂ ਨੂੰ ਮੇਰੀ ਬੇਨਤੀ ਆ
ਤੇ ਆਪਣਾ ਕਾਪੀ ਪੈਨ ਕੋਲ ਰੱਖਾਂਗਾ। ਬਹੁਤ ਹੀ ਘਰੇਲੂ ਨੁਸਖੇ ਨੇ, ਬਹੁਤ ਹੀ ਵਧੀਆ ਨੇ, ਇਹ ਧਿਆਨ ਨਾਲ ਆਪਣੇ ਨੋਟ ਕਰ ਲੈਣਾ ਚਾਹੀਦਾ। ਬਿਲਕੁਲ ਜੀ, ਰੇਡੀਓ ਚੰਨ ਪ੍ਰਦੇਸ਼ੀ ਦੇ ਸਾਰੇ ਸਰੋਤੇ ਇੱਕ ਕਾਪੀ ਪੈਨ ਆਪਣੇ ਕੋਲ ਰੱਖਿਆ ਕਰੋ, ਤਕਰੀਬਨ ਸ਼ੁੱਕਰਵਾਰ ਵਾਲੇ ਦਿਨ, ਕਿਉਂਕਿ ਜਦੋਂ ਵੀ ਡਾਕਟਰ ਸਾਹਿਬ ਆਪਣੇ ਨਾਲ ਆਉਂਦੇ ਨੇ ਤਾਂ ਉਹ ਘਰੇਲੂ ਨੁਸਖੇ ਜ਼ਰੂਰ ਦੱਸਦੇ ਨੇ ਜਿਹੜੇ ਸਾਡੇ ਵਾਸਤੇ ਬਹੁਤ ਹੀ ਬੈਨੀਫਿਟ ਕਰਦੇ ਨੇ, ਕਿਉਂਕਿ ਅਸੀਂ ਆਪਣਾ ਇਲਾਜ ਖੁਦ ਆਪਣੀ ਰਸੋਈ ਤੋਂ ਕਰ ਸਕਦੇ ਹਾਂ। ਜਿਹੜੇ ਰਸੋਈ ਤੋਂ ਅੱਜ ਕੱਲ੍ਹ ਅਸੀਂ ਦੂਰ ਹੁੰਦੇ ਜਾਂਦੇ ਹਾਂ, ਉਸੇ ਰਸੋਈ ਦੇ ਵਿੱਚ ਹੀ ਸਾਡੇ ਇਲਾਜ ਪਏ ਨੇ। ਅਤੇ ਡਾਕਟਰ ਸ਼ੇਰ ਸਿੰਘ ਮੰਡੇਰ ਜੀ, ਹਾਂਜੀ ਹਾਂਜੀ, ਪਹਿਲਾਂ ਤਾਂ ਜੀ ਗੁਰਜੀਤ ਸਿੰਘ ਜੀ, ਤੁਹਾਨੂੰ ਆਪਾਂ ਦੱਸ ਦੇਣਾ ਚਾਹੁੰਦੇ ਹਾਂ ਸਭ ਤੋਂ ਪਹਿਲਾਂ ਕੀ ਇਲਾਜ ਕਰਨਾ ਆਪਾਂ। ਅਸੀਂ ਤੁਹਾਨੂੰ ਇੱਕ ਮੈਂ ਦੋ ਪੌਦੇ ਲਗਾਉਣ ਲੱਗੇ ਹਾਂ, ਜਿਸ ਤੋਂ ਆਪਾਂ ਜਦੋਂ ਕਹਿਣ ਦਾ ਮਤਲਬ ਦਿਨ ਦੀ ਸ਼ੁਰੂਆਤ ਕਰ ਰਹੇ ਹਾਂ ਉੱਥੇ ਤੋਂ। ਸਭ ਤੋਂ ਪਹਿਲਾਂ ਆਪਾਂ ਇੱਕ ਪੌਦਾ ਲਾਉਣਾ ਆਪਣੇ ਘਰ, ਉਹ 30 ਤੋਂ ਲੈ ਕੇ 50 ਰੁਪਏ ਦਾ ਪੌਦਾ ਹੁੰਦਾ। ਉਹ ਪੌਦੇ ਦਾ ਨਾਂ ਹੈਗਾ ਜੀ ਸਦਾ ਬਹਾਰ ਤਿੰਨ ਪੱਤੀ ਪੌਦਾ। ਲਓ ਜੀ, ਸਦਾ ਬਹਾਰ ਤਿੰਨ ਪੱਤੀ ਪੌਦਾ, ਉਹਨੂੰ ਤਿੰਨ ਪੱਤੇ ਇਕੱਠੇ ਲੱਗੇ ਹੁੰਦੇ ਆ ਸਵੇਰੇ ਉੱਠਦੀ ਸਾਰ। ਕੀ ਕਰਨਾ, ਉਹਦੇ ਦੋ ਤਿੰਨ ਪੱਤੇ ਸਵੇਰੇ ਸ਼ਾਮ ਖਾਲੀ ਪੇਟ ਚਬਾ ਚਬਾ ਕੇ ਖਾਣੇ। ਸਭ ਤੋਂ ਪਹਿਲਾਂ ਸਟਾਰਟਿੰਗ ਆਪਾਂ ਇੱਥੋਂ ਕਰਨੀ ਹੈ। ਤੇ ਡਾਕਟਰ ਸਾਹਿਬ, ਜਿਵੇਂ ਕਈ ਸਰੋਤੇ ਬਾਹਰਲੇ ਮੁਲਕਾਂ ਚ ਬੈਠੇ ਨੇ, ਫਿਰ ਉੱਥੇ ਵੀ ਇਹ ਬੂਟਾ ਮਿਲ ਜਾਂਦਾ? ਨਹੀਂ ਮਿਲੂਗਾ, ਉਹਨੇ ਵਾਸਤੇ ਵੀ ਆਪਾਂ ਅੱਗੇ ਸਾਰਾ ਕੁਛ ਰੱਖਿਆ ਹੈ ਗੁਰਜੀਤ ਸਿੰਘ ਜੀ। ਅੱਛਾ ਜੀ, ਹਾਂਜੀ, ਇਹ ਆਪਣੇ ਇੰਡੀਆ ਵਾਸਤੇ ਆ, ਬਾਕੀ ਉਹਨਾਂ ਵਾਸਤੇ ਸਾਰਾ ਕੁਛ ਆਪਾਂ ਦੱਸ ਰਹੇ ਹਾਂ। ਅਗਲੀ ਗੱਲ ਆ ਗਈ ਜੀ, ਏਦਾਂ ਹੀ ਇੱਕ ਬੂਟਾ ਹੋਰ ਆਉਂਦਾ ਜੀ, ਉਹਦੇ ਵਿੱਚ ਆਪਾਂ ਕੀ ਦੇਖਦੇ ਹਾਂ ਵੀ ਜਿੱਦਾਂ ਆਪਾਂ ਚਾਹ ਦੁੱਧ ਦੇ ਵਿੱਚ ਚੀਨੀ ਪਾਉਂਦੇ ਹਾਂ, ਸ਼ੱਕਰ ਪਾਉਂਦੇ ਹਾਂ ਜਾਂ ਸ਼ੂਗਰ ਫ੍ਰੀ ਗੋਲੀਆਂ ਪਾਉਂਦੇ ਹਾਂ, ਉੱਦਾਂ ਉਹਦੇ ਉਹਨੂੰ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇੱਕ ਚਮਤਕਾਰੀ ਪੌਦਾ ਦੱਸਣ ਲੱਗਿਆ, ਉਹ ਪੌਦੇ ਦਾ ਨਾਂ ਹੈਗਾ ਸਟੀਵੀਆ। ਅੱਛਾ ਜੀ, ਉਹ ਪੌਦੇ ਦਾ ਨਾਂ ਆ ਸਟੀਵੀਆ, ਉਹ ਵੀ ਲਗਭਗ 30 ਤੋਂ ਲੈ ਕੇ 50 ਰੁਪਏ ਦਾ ਪੌਦਾ ਆਉਂਦਾ। ਉਹ ਪੌਦਾ ਹਰੇਕ ਇਨਸਾਨ ਆਪਣੇ ਘਰ ਵਿੱਚ ਲਾਵੇ। ਪਹਿਲੀ ਤਾਂ ਗੱਲ ਇਹ ਆ ਵੀ ਉਹ ਜਿਹੜਾ ਪੌਦੇ ਦਾ ਇੱਕ ਪੱਤਾ, ਇੱਕ ਜਾਂ ਅੱਧਾ ਪੱਤਾ ਇੱਕ ਕੱਪ ਚਾਹ ਜਾਂ ਦੁੱਧ 'ਚ ਪਾ ਕੇ ਉਬਾਲੋ। ਤੁਸੀਂ ਇਹ ਦੇਖਣਾ ਵੀ ਅੱਧਾ ਪੱਤਾ ਪਾਉਣ ਦੇ ਨਾਲ, ਇੱਕ ਪੱਤਾ ਪਾਉਣ ਦੇ ਨਾਲ ਇਹ ਹੋਊਗਾ ਵੀ ਉਹਦੇ ਵਿੱਚ ਸ਼ਹਿਦ ਪਾਇਆ ਹੋਇਆ। ਅੱਛਾ ਜੀ, ਔਰ ਜਿਹੜੀ ਉਹਦੇ ਵਿੱਚ ਮਿਠਾਸ ਹੋਊਗੀ ਉਹ ਸ਼ੂਗਰ ਫ੍ਰੀ ਹੋਊਗੀ, ਉਹ ਸ਼ੂਗਰ ਦਾ ਕੋਈ ਮਿਲਾਪ ਨਹੀਂ ਹੋਊਗਾ। ਇਹਦੇ ਵਿੱਚ ਸਾਡੀਆਂ ਕਈ ਆਯੁਰਵੈਦਿਕ ਕੰਪਨੀਆਂ ਇਹਨੂੰ ਸਟੀਵੀਆ ਡਰੋਪ ਨਾਂ ਤੇ ਤਿਆਰ ਕਰਦੀਆਂ ਨੇ। ਠੀਕ ਹੈ ਜੀ, ਸਟੀਵੀਆ ਦਾ ਡਰੋਪ ਤਿਆਰ ਕਰਦੀ, ਉਹਦਾ ਸੱਤ ਕੱਢਦੀਆਂ। ਫਿਰ ਜਿੱਦਾਂ ਤੁਸੀਂ ਮੇਰੇ ਨਾਲ ਗੱਲ ਕਰਦੇ ਸੀਗੇ ਵੀ ਮੇਰਾ ਕਈ ਵਾਰ ਇੱਦਾਂ ਕੋਈ ਚੀਜ਼ ਖਾਣ ਨੂੰ ਜੀ ਕਰਦਾ, ਮਿੱਠੀ ਚੀਜ਼ ਖਾਣ ਨੂੰ ਜੀ ਕਰਦਾ ਵੀ ਤੁਸੀਂ ਚੀਨੀ ਮਨਾ ਕਰਤੀ ਵੀ ਚੀਨੀ ਪਾਉਣੀ ਨਹੀਂ ਹੈਗੀ, ਤੁਸੀਂ ਕਦੇ ਮੇਰੇ ਨਾਲ ਫੋਨ ਤੇ ਗੱਲ ਕੀਤੀ ਸੀਗੀ। ਉਹਦੇ ਵਿੱਚ ਆਪਾਂ ਕੀ ਕਰਨਾ, ਉਹਦੇ ਵਿੱਚ ਆਪਾਂ ਕੀ ਕਰਨਾ, ਜਿੱਦਾਂ ਤੁਸੀਂ ਦਲੀਆ ਬਣਾ ਲਿਆ, ਠੀਕ ਹੈ ਜੀ, ਦਲੀਏ ਦੀ ਇੱਕ ਕੌਲੀ ਕਟੋਰੀ ਬਣਾ ਲਈ, ਉਹਦੇ ਵਿੱਚ ਤੁਸੀਂ ਇੱਕ ਡਰੋਪ ਸਟੀਵੀਆ ਡਰੋਪ ਪਾ ਦੇਣਾ ਇੱਕ ਬੂੰਦ, ਉਹ ਜਿੱਦਾਂ ਪੂਰੇ ਉਹ ਚੀਨੀ ਪਾਈ ਹੁੰਦੀ ਆ ਏਦਾਂ ਦਾ ਬਣ ਜਾਣਾ ਉਹਨੇ। ਠੀਕ ਹੈ ਜੀ, ਉਹਨੂੰ ਖਾ ਸਕਦਾ ਜਿਹੜੇ ਸ਼ੂਗਰ ਵਾਲੇ ਮਰੀਜ਼ ਆ ਉਹਨਾਂ ਲਈ ਇਹ ਇੱਕ ਬਹੁਤ ਹੀ ਪ੍ਰਸਿੱਧ ਦਵਾਈ ਆ। ਏਦਾਂ ਹੀ ਕਈਆਂ ਦਾ ਜੀ ਕਰਦਾ ਹੁੰਦਾ ਵੀ ਮੈਂ ਹਲਵਾ ਖਾਣਾ ਜਾਂ ਕੜਾਹ ਖਾਣਾ, ਉਹਨਾਂ ਨੇ ਇੱਕ ਕੌਲੀ ਜਾਂ ਕਟੋਰੀ ਫਿੱਕੇ ਕੜਾਹ ਹਲਵੇ ਦੀ ਬਣਾਈ, ਉਹ 'ਚ ਦੋ ਬੂੰਦਾਂ ਪਾਉਣ, ਉਹ ਪੂਰਾ ਮਿਠਾਸ ਭਰਪੂਰ ਹੋਊਗਾ। ਅੱਛਾ ਜੀ, ਇਹ ਇੰਨੀ ਵਧੀਆ ਚੀਜ਼ ਆ ਜੀ। ਅੱਛਾ, ਅਗਲੀ ਗੱਲ ਆ ਗਈ, ਇਹ ਤਾਂ ਦੋ ਚੀਜ਼ਾਂ ਤਾਂ ਹੋ ਗਈਆਂ ਆਪਣੀ ਸਵੇਰ ਦੀ ਸਟਾਰਟਿੰਗ ਵਾਲੀ ਗੱਲ। ਫਿਰ ਅਗਲੀ ਆ ਗਈ ਗੱਲ, ਜਿਵੇਂ ਪਰਮਿੰਦਰ ਸਿੰਘ ਵੀਰੂ ਨੇ ਬਾਹਰ ਬੈਠੇ ਆ, ਉਹਨਾਂ ਨੇ ਜਿਹੜਾ ਆਪਣਾ ਘਰ ਦਾ ਆਟਾ ਤਿਆਰ ਕਰਨਾ ਉਹ ਕਿੱਦਾਂ ਕਰਨਾ ਉਹ ਦੱਸਣ ਲੱਗੇ ਤੁਹਾਨੂੰ ਮੈਂ। ਹਾਂਜੀ, ਜਿਵੇਂ ਜਿਹੜੇ ਜੌਂ ਨੇ ਉਹ ਜੌਂ ਲੈਣਿਆ ਦੋ ਕਿਲੋ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਅਸੀਂ ਜੌਂ ਜਵਾਰ ਦੀ ਰੋਟੀ ਖਾਂਦੇ ਹੁੰਦੇ, ਬਾਜਰੇ ਦੀ ਰੋਟੀ ਖਾਂਦੇ ਹੁੰਦੇ ਸੀ, ਸਾਨੂੰ ਬਿਮਾਰੀ ਹੁੰਦੀ ਨਹੀਂ। ਔਰ ਇੱਕ ਗੱਲ ਤੁਹਾਡੇ ਮੈਂ ਧਿਆਨ ਸਾਰੇ ਸਰੋਤਿਆਂ ਦੀ ਹੋਰ ਲਿਆਉਣਾ ਚਾਹੁੰਦਾ, ਅੱਜ ਤੱਕ ਮੈਨੂੰ 35 ਸਾਲ ਹੋ ਗਏ ਪ੍ਰੈਕਟਿਸ ਕਰਦੇ, ਮੇਰੇ ਕੋਲ ਸਿਰਫ ਤੇ ਸਿਰਫ ਇੱਕ ਬਿਹਾਰੀ ਬੰਦਾ ਆਇਆ ਜਿਹਨੂੰ ਸ਼ੂਗਰ ਹੋਈ, ਸਿਰਫ ਤੇ ਸਿਰਫ ਇੱਕ ਬੰਦਾ, ਉਹ ਵੀ ਇੱਕ ਜ਼ਿਮੀਦਾਰ ਪਰਿਵਾਰ ਦੇ ਘਰ ਆਇਆ ਸੀ, ਉਹਨੂੰ ਐਸ਼ੋ ਆਰਾਮ ਬਹੁਤ ਜ਼ਿਆਦਾ ਸੀ, ਉਹ ਫੈਮਿਲੀ ਸਾਰੀ ਬਾਹਰ ਗਈ ਹੋਈ ਸੀਗੀ, ਉਹਨੇ ਆਪਣਾ ਚਲੋ ਪੈਗ ਸ਼ੈਗ ਜਿੱਦਾਂ ਲਾਉਣਾ, ਉਸ ਇੱਕ ਬਿਹਾਰੀ ਬੰਦੇ ਨੂੰ ਸ਼ੂਗਰ ਦੇਖਿਆ ਨਹੀਂ, ਅੱਜ ਤੱਕ ਕਿਸੇ ਬਿਹਾਰੀ ਬੰਦੇ ਨੂੰ ਮੈਂ ਸ਼ੂਗਰ ਮੈਂ ਨਹੀਂ ਦੇਖਿਆ ਆਪਣੀ ਪ੍ਰੈਕਟਿਸ ਵਿੱਚ। ਉਹਦਾ ਕਾਰਨ ਕੀ ਆ ਵੀ ਉਹਨਾਂ ਨੇ ਆਪਣਾ ਵਧੀਆ ਖਾਣਾ ਤੇ ਹਾਰਡ ਵਰਕ ਕਰਨਾ, ਮੇਨ ਗੱਲ ਹਾਰਡ ਵਰਕ ਦੀ ਆ। ਅੱਛਾ, ਹੁਣ ਗੱਲ ਆ ਗਈ ਜੀ ਵੀ ਜਿਹੜਾ ਆਪਾਂ ਆਟਾ ਤਿਆਰ ਕਰਨਾ ਹੈ, ਜਿੱਦਾਂ ਜੌਂ ਹੋ ਗਏ 2 ਕਿਲੋ, ਨੋਟ ਕਰ ਲੈਣ ਜੀ, ਹਾਂਜੀ, ਬਾਜਰਾ 2 ਕਿਲੋ, ਠੀਕ ਹੈ ਜੀ, ਸੋਇਆਬੀਨ ਦੀਆਂ ਬੜੀਆਂ ਜਾਂ ਸੋਇਆਬੀਨ ਦਾ ਚੂਰਾ 250 ਗ੍ਰਾਮ, ਕਾਲੇ ਚਨੇ 2 ਕਿਲੋ, ਮੇਥੀ ਦਾਣਾ 250 ਗ੍ਰਾਮ। ਅੱਛਾ, ਕਣਕ ਦਾ ਆਟਾ, ਜੇ ਕਣਕ ਦੇ ਆਟੇ ਬਿਨਾਂ ਸਰ ਸਕਦਾ ਤਾਂ ਨਾ ਪਾਇਓ, ਕਈਆਂ ਨੂੰ ਇਹ ਹੁੰਦਾ ਵੀ ਸਾਨੂੰ ਟੇਸਟ ਵਾਈ ਚਾਹੀਦਾ, ਤਾਂ ਸਿਰਫ ਦੇ ਸਿਰਫ 1.5 ਕਿਲੋ ਕਣਕ ਦਾ ਆਟਾ ਪਾਉਣਾ। ਇਹ ਕਿਉਂ, ਜਿਹੜੀ ਕਣਕ ਆ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਕਾਰਬੋਹਾਈਡਰੇਟ ਹੁੰਦਾ ਜੋ ਸਾਡੇ ਸ਼ੂਗਰ ਦੇ ਲੈਵਲ ਨੂੰ ਵਧਾਉਂਦਾ।
ਤੇ ਇਹ ਆਪਣਾ ਆਟਾ ਤਿਆਰ ਕਰਕੇ ਇਹਨੂੰ ਆਪਣਾ ਐਨ ਵਧੀਆ ਟੇਸਟ ਵਾਲਾ ਖਾਣ। ਇਹਦੇ ਵਿੱਚ ਫਾਈਬਰ ਵੀ ਪੂਰਾ, ਤਾਕਤ ਵੀ ਪੂਰੀ ਆ, ਔਰ ਨਾ ਇਹਨੇ ਕਮਜ਼ੋਰੀ ਆਉਣ ਦੇਣੀ ਆ, ਔਰ ਨਾ ਇਹਨੇ ਸ਼ੂਗਰ ਦਾ ਲੈਵਲ ਬਦਲ ਦੇਣਾ। ਠੀਕ ਹੈ ਜੀ, ਇਹ ਸਾਡੀ ਹੋ ਗਈ ਜੀ ਖੁਰਾਕ। ਅਗਲੀ ਗੱਲ ਆ ਗਈ ਜਿਹੜੇ ਸਾਡੇ ਘਰੇਲੂ ਨੁਸਖੇ ਨੇ, ਹੋਰ ਦਵਾਈਆਂ ਮੈਂ ਉਹ ਦੱਸਣ ਲੱਗਿਆ ਜੀ। ਹਾਂਜੀ ਗੁਰਜੀਤ ਸਿੰਘ ਜੀ, ਪਹਿਲਾਂ ਆ ਗਿਆ ਮੇਥੀ ਦਾਣਾ ਦਾ ਪਾਊਡਰ ਲੈ ਲਓ, 250 ਗ੍ਰਾਮ ਮੇਥੀ ਦਾਣਾ ਲੈ ਲਓ। ਠੀਕ ਹੈ ਜੀ, 250 ਗ੍ਰਾਮ, 250 ਗ੍ਰਾਮ ਲੈ ਲਓ, ਅੱਧਾ ਕਿਲੋ ਲੈ ਲਓ, ਕਿਲੋ ਲੈ ਲਓ, ਉਹਦਾ ਪਾਊਡਰ ਬਣਾ ਕੇ ਰੱਖ ਲਓ। ਉਹਦਾ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਖਾਲੀ ਪੇਟ ਲਓ, ਸ਼ੂਗਰ ਨੋਰਮਲ ਰਹੋ। ਠੀਕ ਹੈ, ਅਗਲੇ ਜਿੱਦਾਂ ਮੈਂ ਪਹਿਲਾਂ ਦੱਸੀ ਸੀ ਵੀ ਆਪਾਂ ਮੇਥੀ ਦਾਣਾ ਵੀ ਖਾਂਦੇ ਹਾਂ, ਉੱਧਰ ਅਸੀਂ ਜਾ ਕੇ ਫਾਸਟ ਫੂਡ ਵੀ ਖਾਣ ਲੱਗੇ, ਫੇਰ ਮੇਥੀ ਦਾਣੇ ਨੇ ਕੁਛ ਵੀ ਨਹੀਂ ਕਰਨਾ। ਅੱਛਾ ਜੀ, ਚਾਹੇ ਮੇਥੀ ਦਾਣੇ ਦੀ ਇਕੱਲੀਆਂ ਰੋਟੀਆਂ ਬਣਾ ਬਣਾ ਖਾਈ ਜਾਣ, ਫੇਰ ਕੁਛ ਨਹੀਂ ਕਰਨਾ, ਨਾਲ ਪਰਹੇਜ਼ ਵੀ ਜ਼ਰੂਰੀ ਹੈ ਜੀ। ਅੱਛਾ, ਅਗਲੀ ਗੱਲ ਆ ਗਈ ਕਰੇਲਾ। ਜਿਵੇਂ ਮੈਂ ਕਰੇਲੇ ਵਾਲੀ ਗੱਲ ਸੀ, ਜਿਹੜਾ ਕਰੇਲਾ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਹਾਈ ਡੋਜ਼ ਦੇ ਵਿੱਚ ਇਨਸੂਲਿਨ ਹੁੰਦਾ, ਜਿਹਨਾਂ ਨੂੰ ਟਾਈਪ 1 ਸ਼ੂਗਰ ਆ, ਜਿਹਨਾਂ ਨੂੰ ਮਤਲਬ ਕਹਿੰਦੇ ਆ ਜਨਮ ਤੇ ਇਨਸੂਲਿਨ ਬਣਦਾ ਹੀ ਨਹੀਂ ਹੈਗਾ, ਉਹਨਾਂ ਲਈ ਕਰੇਲਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਜਿਹੜਾ ਸ਼ੂਗਰ ਕਰੇਲਾ, ਸ਼ੂਗਰ ਨੂੰ ਬਹੁਤ ਛੇਤੀ ਕੰਟਰੋਲ ਕਰਦਾ, ਬਲੱਡ ਸ਼ੂਗਰ ਨੂੰ ਬਹੁਤ ਜਲਦੀ ਕੰਟਰੋਲ ਕਰਦਾ। ਜਿਹੜਾ ਸਾਨੂੰ ਕਰੇਲੇ ਦਾ ਜੂਸ ਆ, ਇਹ ਖਾਲੀ ਪੇਟ ਪੀਣਾ ਚਾਹੀਦਾ, ਜਾਂ ਇਸਦੀ ਸਬਜ਼ੀ ਬਣਾ ਕੇ, ਜਾਂ ਅੱਜ ਕੱਲ੍ਹ ਜਿੱਦਾਂ ਅਚਾਰ ਬਣਾ ਲੈਣੇ, ਕਰੇਲੇ ਦਾ ਅਚਾਰ ਪਾ ਕੇ, ਇਹਦਾ ਅਚਾਰ ਵੀ ਖਾ ਸਕਦੇ। ਠੀਕ ਹੈ ਜੀ, ਅਗਲੀ ਗੱਲ ਆ ਗਈ ਜਾਮਣ। ਜਿੱਦਾਂ ਅੱਜ ਕੱਲ੍ਹ ਗਰਮੀਆਂ ਦੀ ਰੁੱਤ ਆ ਗਈ, ਜਿਹੜੀਆਂ ਗਰਮੀਆਂ ਸਾਡਾ ਗਰਮੀਆਂ ਦਾ ਫਲ ਆ ਜਾਮਣ। ਠੀਕ ਹੈ ਜੀ, ਇਹ ਆਪਾਂ ਫਲ ਦੇ ਤੌਰ 'ਤੇ ਦੱਸਦੇ ਹਾਂ, ਜਿੱਦਾਂ ਜਾਮਣ ਦੀ ਗੱਟ ਕੱਢ ਕੇ ਉਹਦਾ ਚੂਰਨ ਬਣਾ ਲਓ, ਉਹਦਾ ਇੱਕ ਇੱਕ ਚਮਚਾ ਖਾਲੀ ਪੇਟ ਸਵੇਰੇ ਸ਼ਾਮ ਲੈ ਸਕਦੇ ਹਾਂ। ਇਹ ਬਹੁਤ ਵਧੀਆ ਦਵਾਈ ਹੈ ਜਾਮਣ ਦੀ ਜੀ, ਸਿਰਫ ਘਰੇਲੂ ਨੁਸਖੇ, ਜਮੇ ਸਸਤੇ ਉਹ ਨੇ ਇਹ। ਠੀਕ ਹੈ ਜੀ, ਅਗਲੀ ਗੱਲ ਆ ਗਈ ਲਸਣ ਦੀ ਜੀ। ਜਿਹੜਾ ਲਸਣ ਹੈ, ਬਹੁਤ ਵਧੀਆ ਲਸਣ, ਬਹੁਤ ਹੀ ਵਧੀਆ ਲਸਣ। ਸਾਡੀਆਂ ਜਿਹੜੀਆਂ ਆਯੁਰਵੈਦਿਕ ਦਵਾਈਆਂ ਦੇ ਵਿੱਚ ਲਸਣ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ, ਉਹ ਲਸਣ ਦੇ ਨਾਲ ਸਾਡਾ ਕੋਲੈਸਟ੍ਰੋਲ ਵੀ ਘਟਦਾ, ਸਾਡਾ ਬਲੱਡ ਪ੍ਰੈਸ਼ਰ ਵੀ ਨੋਰਮਲ ਰਹਿੰਦਾ, ਸਾਡਾ ਬਲੱਡ ਸ਼ੂਗਰ ਵੀ ਨੋਰਮਲ ਰਹਿੰਦਾ, ਇਹ ਬਹੁਤ ਜਲਦੀ ਕੰਟਰੋਲ ਕਰਦਾ। ਇਹ ਅਸੀਂ ਖਾਣਾ ਕਿਵੇਂ ਆ, 2 ਪੋਥੀਆਂ ਸਵੇਰੇ ਖਾਲੀ ਪੇਟ ਚਬਾ ਚਬਾ ਕੇ ਖਾਣੀ ਹੈ, ਨਾਲ ਲੱਗ ਜਾਓ ਸੈਰ ਕਰਨੀ, ਮੈਂ ਕਹਿੰਦਾ ਕੋਈ ਪ੍ਰੋਬਲਮ ਆਉਣੀ ਹੀ ਨਹੀਂ ਹੈਗੀ। ਅਗਲੀ ਗੱਲ ਆ ਗਈ, ਉਸ ਤੋਂ ਬਾਅਦ ਆ ਗਈ ਇੱਕ ਆ ਜਾਂਦੀ ਹੈ ਜਿਵੇਂ ਦਾਲਚੀਨੀ। ਦਾਲਚੀਨੀ ਦਾ 1 ਚਮਚੇ ਦਾ 1/4 ਹਿੱਸਾ ਤੁਸੀਂ ਹਾਂਜੀ ਦਿਹਾੜੀ 'ਚ 1 ਵਾਰ ਜ਼ਰੂਰ ਖਾਓ, ਚਾਹੇ ਤੁਹਾਨੂੰ ਚਾਹ 'ਚ ਪਾ ਕੇ ਖਾਓ, ਚਾਹੇ ਜਿੱਦਾਂ ਸਲਾਦ ਆ ਉਹਦੇ 'ਤੇ ਤੁਸੀਂ ਛਿੜਕੇ ਖਾ ਸਕਦੇ ਹੋ, ਇਹ ਸਾਡੇ ਲਈ ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਦੂਸਰੀ ਆ ਗਈ ਜਿਵੇਂ ਜੈਤੂਨ ਦਾ ਤੇਲ ਹੋ ਗਿਆ, ਹੋਰ ਤੇਲ ਕੋਈ ਨਾ ਵਰਤੋ, ਉੱਥੇ ਜੈਤੂਨ ਦਾ ਤੇਲ ਵਰਤੋ। ਮੇਰੇ ਖਿਆਲ ਫੋਰਨ ਕੰਟਰੀ ਨੇ ਜ਼ਿਆਦਾਤਰ ਤਾਂ ਮਿਲ ਲੱਗਦੀ ਹੈ 90-95% ਜੈਤੂਨ ਦਾ ਤੇਲ ਹੀ ਵਰਤਦੇ ਸਾਰੇ ਜ਼ਿਆਦਾ। ਠੀਕ ਹੈ ਜੀ, ਅੱਛਾ ਅਗਰ ਕਿਸੇ ਨੂੰ ਫਿਰ ਵੀ ਪ੍ਰੋਬਲਮ ਆਉਂਦੀ ਆ, ਸ਼ੂਗਰ ਫਿਰ ਵੀ ਨੋਰਮਲੀ ਆਉਂਦੀ ਹੈ, ਕੋਲੇ ਲਿਮਿਟ ਤਾਂ ਹੀ ਰਹਿ ਗਿਆ ਜੀ। ਬਸ ਠੀਕ ਹੈ ਜੀ, ਮੈਂ ਬਸ ਅਖੀਰ 'ਚ ਪਹੁੰਚ ਗਿਆ ਜੀ। ਜਿਵੇਂ ਮੰਨ ਗੱਲ ਕਿ ਚਲੋ ਜੀ ਵੀ ਸਾਡੇ ਕੋਲ ਕਿਸੇ ਨੂੰ ਫਿਰ ਵੀ ਪ੍ਰੋਬਲਮ ਆਉਂਦੀ ਆ, ਅਸੀਂ ਹਰਬਲ ਦਵਾਈਆਂ ਖੁਦ ਤਿਆਰ ਕਰਦੇ ਹਾਂ ਸ਼ੂਗਰ ਵਾਸਤੇ, ਜਿਹਦੇ ਕੋਲ ਸਾਡੇ ਕੋਲ 100% ਰਿਜ਼ਲਟ ਮਿਲਦਾ। ਜੇ ਕਿਸੇ ਮੇਰੇ ਸੱਜਣ ਵੀ ਮੋਬਾਈਲ ਨੰਬਰ ਵੀ ਅਨਾਊਂਸ ਕਰ ਦਿਓ ਜੀ। ਹਾਂਜੀ, 94-6-34-40-294 94-6-34-40-294। ਤੇ ਜਿਵੇਂ ਜੀ ਅੱਜ ਡਾਕਟਰ ਸ਼ੇਰ ਸਿੰਘ ਮੁੰਡੇਰ ਜੀ ਨੇ ਆ ਸਾਡੇ ਨਾਲ, ਜਾਣੀ ਕਿ ਰੇਡੀਓ ਚੰਨ ਪ੍ਰਦੇਸ਼ ਦੇ ਸਾਰੇ ਸਰੋਤਿਆਂ ਦੇ ਨਾਲ ਸ਼ੂਗਰ ਡਾਇਬਟੀਜ਼ ਸੰਬੰਧੀ ਬਹੁਤ ਵਧੀਆ ਜਾਣਕਾਰੀ ਦਿੱਤੀ, ਅਤੇ ਡਾਕਟਰ ਸਾਹਿਬ ਨੇ ਇੱਕ ਆਪਾਂ ਨੂੰ ਪੌਦੇ ਦਾ ਨਾਮ ਦੱਸਿਆ ਸੀਗਾ, ਅਤੇ ਮੈਂ ਉਹਨਾਂ ਨੂੰ ਸਵਾਲ ਕੀਤਾ ਸੀ ਕਿ ਵੀ ਸਦਾ ਬਹਾਰ ਬੂਟਾ ਜਿਹੜਾ ਬਾਹਰਲੇ ਮੁਲਕ 'ਚ ਪਤਾ ਨਹੀਂ ਮਿਲਦਾ ਕਿ ਨਹੀਂ, ਮੈਨੂੰ ਲੱਗਦਾ ਜੀ 100% ਮਿਲੂ। ਤੁਸੀਂ ਗੂਗਲ ਦੇ ਉੱਤੇ ਜਦੋਂ ਉਸ ਬੂਟੇ ਦਾ ਨਾਮ ਲਿਖੋਗੇ ਤਾਂ ਸਦਾ ਬਹਾਰ 3 ਪੱਤੀ ਤਾਂ ਉਹ ਤੁਹਾਨੂੰ ਅਕਸਰ ਤੁਹਾਡੇ ਘਰਾਂ ਦੇ ਵਿੱਚ ਲੱਗਿਆ ਮਿਲੂਗਾ, ਅਤੇ ਬਹੁਤ ਜ਼ਿਆਦਾ ਤਦਾਦ ਦੇ ਵਿੱਚ ਉਹ ਹਰ ਇੱਕ ਘਰ ਦੇ ਵਿੱਚ ਲੱਗਿਆ ਹੋਇਆ। ਅਤੇ ਇਹਨਾਂ ਸਾਰੀਆਂ ਜਾਣਕਾਰੀਆਂ ਦੇਣ ਵਾਸਤੇ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਹਰਬਾਨੀ ਜੀ, ਗੁਰਜੀਤ ਸਿੰਘ ਜੀ, ਮਿਹਰਬਾਨੀ। ਇਹ ਸੀਗੇ ਜੀ ਡਾਕਟਰ ਸ਼ੇਰ ਸਿੰਘ ਮੁੰਡੇਰ, ਅਤੇ ਜਿਨ੍ਹਾਂ ਨੇ ਆਪਣੀ ਬਹੁਤ ਵਧੀਆ ਐਕਸਪੀਰੀਅੰਸ ਦੇ ਤਜ਼ਰਬੇ ਦੇ ਉੱਤੇ ਅੱਜ ਪਰਮਿੰਦਰ ਸਿੰਘ ਜੀ ਨੂੰ ਵੀ ਇੱਕ ਚੈਲੰਜ ਦਿੱਤਾ ਕਿ ਮੈਂ ਤੁਹਾਡੀ ਸ਼ੂਗਰ ਜਿਹੜੀ ਹੈ ਉਹ ਬਿਲਕੁਲ ਨੋਰਮਲ ਕਰਕੇ ਦਿਖਾਊਂਗਾ, ਅਤੇ 3 ਮਹੀਨਿਆਂ ਦੇ ਵਿੱਚ ਤੁਹਾਡਾ ਇਲਾਜ ਕਰਕੇ ਦਿਖਾਊਂਗਾ। ਅਤੇ ਉਹਨਾਂ ਨੇ ਇੱਕ ਮਰੀਜ਼ ਦਾ ਨੰਬਰ ਵੀ ਅਨਾਊਂਸ ਕੀਤਾ ਸੀਗਾ ਵੀ ਜੇਕਰ ਤੁਸੀਂ ਕੋਈ ਵੀ ਗੱਲਬਾਤ ਉਹਨਾਂ ਦੇ ਥਰੂ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਤੋਂ ਲੈ ਸਕਦੇ ਹੋ। ਪਰ ਕਹਿੰਦੇ ਨੇ ਜੀ ਇਲਾਜ ਤਾਂ ਹੀ ਹੁੰਦਾ ਜੇਕਰ ਅਸੀਂ ਡਾਕਟਰ ਦੀਆਂ ਕਹੀਆਂ ਹੋਈਆਂ ਪਰਹੇਜ਼ ਵਾਲੀਆਂ ਚੀਜ਼ਾਂ 'ਤੇ ਪਰਹੇਜ਼ ਕਰਾਂਗੇ। ਅਤੇ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜੀ, ਤੁਸੀਂ ਆਪਣੇ ਵਿਚਾਰਾਂ ਦੀ ਸਾਂਝ ਰੇਡੀਓ ਚੰਨ ਪ੍ਰਦੇਸ਼ੀ ਦੇ ਮਾਧਿਅਮ ਰਾਹੀਂ ਜ਼ਰੂਰ ਦਿਓ। ਅਤੇ ਜੇਕਰ ਤੁਸੀਂ ਵੀ ਆਪਣੇ ਕਿਸੇ ਕੰਮਕਾਰ ਦੀ ਐਡਵਰਟਾਈਜ਼ਮੈਂਟ ਰੇਡੀਓ ਚੰਨ ਪ੍ਰਦੇਸ਼ੀ ਦੇ
करना चाहते हो तो कॉल कर सकते हो जी सरवन टिवाणा जी नू 219-670-4579 ते नाल नाल कॉल कर सकते हो जी दर्शन बसराओ जी नू 815-557-5999 इन्हां नंबरां दे नाल राबता करके तुसी अपने किसी भी कामकार की एडवरटाइजमेंट रेडियो चंद परदेसी दे किसी भी प्रोग्राम दे वास्ते गल कर सकते हो। हुण तुसी अपने दोस्त ते होस्ट गुरजीत सिंह नू दिओ इजाजत क्योंकि अगे समय की रफ्तार और समय की सूई लगातार अगे नू वधदी जा रही है तो समा सानू इजाजत नहीं दिंदा। जिथे भी रहो अपने दे नाल रहो जिंदगी जिंदाबाद रब रखा।